ਗਰੇਵਾਲ ਸਾਹਿਬ ਜੰਡ ਤੇ ਰਾਜਿਆਣਾ ਜੀ ਅਗਲਾ ਮੁਕਾਬਲਾ ਜੀ ਠੀਕ ਹੈ ਜੀ ਕੰਡਿਆਲ ਤੇ ਝਾਂਡੇ ਦੀ ਟੀਮ ਸੌਰੀ ਬੁਰਜ ਹਰੀ ਸਿੰਘ ਵਾਲਾ ਤੇ ਝਾਂਡਿਆ ਝਾਂਡੇ ਅਗਲੇ ਮੁਕਾਬਲੇ ਦੀ ਤਿਆਰੀ ਰੱਖੇ ਮਹਿਰਾਜ ਤੇ ਕੋਟਾ ਗੁਰੂ ਕਾ ਲਲਤੋਂ ਕਲਾ ਤੇ ਰਾਏਕੋਟ ਮਾਨੂ ਕੇ ਗਿੱਲ ਤੇ ਬਦਰਾ ਖਿਡਾਰੀ ਵੀਰ ਨੋਟ ਕਰ ਲੈਣਾ ਜਿਹੜਾ ਗੋਲ ਦਾਇਰਾ 65 ਜਾਂ 75 ਦਾ ਦਾਇਰਾ ਉਹ ਤੇ ਲਿੰਕ ਸਿਸਟਮ ਆ ਔਰ ਸੈਂਟਰ ਲਾਈਨ ਤੇ ਫਸਟ ਟੱਚ ਆ ਕਿਸੇ ਨੇ ਧੱਕੇ ਨਾ ਜਾਂ ਚੱਕ ਕੇ ਨਹੀਂ ਮੰਨਿਆ ਨਹੀਂ ਜਾਣਾ ਅਚਾਨਕ ਲੱਗ ਗਿਆ ਉਹ ਮੰਨਿਆ ਜਾਵੇਗਾ ਕਿਸੇ ਨੇ ਚੱਕ ਕੇ ਜਾਂ ਧੱਕੇ ਨਾਲ ਲਵਾਇਆ ਉਹ ਮੰਨਿਆ ਨਹੀਂ ਜਾਵੇਗਾ ਤੁਸੀਂ ਨੋਟ ਕਰ ਲਿਓ ਕੰਡਿਆਲ ਤੇ ਚੱਕ ਭਾਈਕਿਆਂ ਦੀ ਟੀਮ ਦਾ ਪਹਿਲਾ ਮੁਕਾਬਲਾ ਬੁਰਜ ਹਰੀ ਸਿੰਘ ਤੇ ਝਾਂਡੇ ਸਾਡੀ ਬੇਨਤੀ ਹੈ ਠੀਕ ਹੈ ਜੀ ਸਾਡੇ ਹਾਂਜੀ ਕਬੱਡੀ ਖੁੱਲੀ ਹੋਵੇਗੀ ਜੀ ਖਿਡਾਰੀ ਵੀਰ ਨੋਟ ਕਰ ਲੈਣਾ ਕਬੱਡੀ ਖੁੱਲੀ ਹੋਵੇਗੀ ਔਰ ਜਿਨ੍ਹਾਂ ਦੀ ਡਿਊਟੀ ਗਰਾਊਂਡ ਦੇ ਵਿੱਚ ਆ ਉਹੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਰਹਿਣਗੇ ਹਾਂਜੀ ਲਓ ਮਹਾਰਾਜ ਦਾ ਨਾਂ ਅੱਜ 43ਵੇਂ ਦਸ਼ਮੇਸ਼ ਪੇਂਡੂ ਖੇਡ ਮੇਲੇ ਦਾ ਆਗਾਜ਼ ਹੋਣ ਜਾ ਰਿਹਾ ਜਿੱਥੇ ਕਬੱਡੀ 75 ਕਿੱਲੇ ਦਾ ਪਹਿਲਾ ਮੁਕਾਬਲਾ ਕੰਡਿਆਲ ਤੇ ਚੱਕ ਭਾਈਕਿਆਂ ਦੇ ਦਰਮਿਆਨ ਲੱਖ ਲੱਖ ਮੁਬਾਰਕਬਾਦ ਆ ਇਸ ਕਬੱਡੀ ਖੇਡ ਮੇਲੇ ਦੀ ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਇਲਾਕਾ ਨਿਵਾਸੀਆਂ ਨੂੰ ਪ੍ਰਬੰਧਕ ਵੀਰਾਂ ਨੂੰ ਦਾਨੀ ਸੱਜਣਾਂ ਨੂੰ ਜਿਨ੍ਹਾਂ ਨੇ ਇਸ ਖੇਡ ਮੇਲੇ ਦੇ ਲਈ ਮਾਇਆ ਦੇ ਸਹਿਯੋਗ ਦਿੱਤੇ ਨੇ ਕਿ ਦਾਤਾ ਤੇ ਭਗਤ ਸੂਰਮੇ ਜਿਉਂਦੇ ਜਗ ਰਹਿੰਦੇ ਨੇ ਮੜੀਆਂ ਤੇ ਮੇਲੇ ਲੱਗਦੇ ਲੋਕੀ ਨਾ ਲੈਂਦੇ ਨੇ ਸਾਰੇ ਦਾਨੀ ਵੀਰਾਂ ਦਾ ਬਹੁਤ ਵੱਡਾ ਧੰਨਵਾਦ ਐਨ ਆਰ ਆਈ ਵੀਰਾਂ ਦਾ ਸ਼ਹਿਰ ਨਿਵਾਸੀਆਂ ਦਾ ਇਲਾਕਾ ਨਿਵਾਸੀਆਂ ਦਾ ਜਿਨ੍ਹਾਂ ਨੇ ਸਾਨੂੰ ਇਸ ਕਬੱਡੀ ਖੇਡ ਮੇਲੇ ਲਈ ਵੱਡੇ ਮਾਇਆ ਦੇ ਸਹਿਯੋਗ ਦਿੱਤੇ ਨੇ
लो शुरू होने जा रहा कंडियार ते चैक पाइकियां दी टीम दे दरमियान कबड्डी 75 किले दा पहला मुकाबला और नाल कबड्डी ओपन दिया टीम भी आज एस दर्शक भीर नोट कर लेना जड़ी कंडियाल दी टीम रायकोट शहर वाली साइड और पिंड बुर्ज हरी सिंह वाली साइड टीम जड़ी चक पाई कहंदी खेल रही है इस साइड ना तुसी नोट कर लियो बुर्ज हरी सिंह दी साइड जड़ी टीम है वो चक पाई कहंदी कंडियाल दी टीम रायकोट वाले पासे लो कहंदे चक पाई कहंदी तरफ तो अमना नाए इस खिडारी दा ऐस बेले पाई हुई कबड्डी और चार बिना लगी हुई चैन चो दूसरे पासे जिले मोगे कंडियाल पिंड दा खिडारी जाफी ऐस बेले पूरी कोशिश करता है कि अरदास करके जदों भी कार्य शुरू कर दे फिर जीत ही जीत पंजाबियां दी आए गए दी सेवा विच ना कसर छड़ दे ए भी मुड़ तो है रीत पंजाबी एक पासे साडे वीर कबड्डी दे बोहड़ कहे जाण वाले तरसेम संदौर जी अज दे ऑफिशियल ने उस वेले दूसरे पासे रूपा हठूर अपने समय दा प्रसिद्ध खिडारी और राइफलशिप दीआं सेवावां दे रहे ने इन्हां दा धन्नवाद इकबाल मद्दोके जी इन्हां सारे ही वीरां दा धन्नवाद लो रेशम नाए इस खिडारी दा दर्शक वीरियो इंदगढ़ पिंड है कहिंदे 6 साल लगातार कनेडा तो वापस परते आ खिडारी मोटरसाइकिलों का जेतु इस वेले कबड्डी पाके वापस महाराज ते कोठा गुरु का एक कबड्डी 75 किले का अगला मुकाबला लो कहते दुआबे वाला गबरू किशना नाए इस खिडारी का इस वेले दुआबिया अज मालवे का पुत बन के खेलता होया पाप ही नौजवान गगन गगन नाए कोठाला पिंड डौले ते शेर खुणवाया और नाल ही मेरी बेनती है सारे ही कबड्डी ओपन दी टीमों जिमें जिमें पूछते जा रहे हो तुसी भी टीम एंटर करवा दो जिथे कबड्डी ओपन दे विच 2 लाख का पहला इनाम और 1 लाख का दूसरा इनाम कबड्डी बेस्ट धावी दे लई 51,000 रुपए व्यस्त याफी दे 51,000 दे बड़े मान लो अमन नाय इस खिडारी दा पैंदी हुई कबड्डी और चार बीनियां दी लगी हुई चैन के खड़े मारन थापियां भी तोती लखा जवारा लाली लोग की गल्ला करन खड़े पीमा मंदर मुड़ना खाली और बैली भज तुरिया जीते मौड़ना पंगा पाके सिंह फस गए कुंडियां दे मित्रा बह जा गोडी ला के अज रायकोट की धरती दशमेश टूरनामेंट कमेटी का बहुत ही शानदार उपराला NRI वीर की बड़ी देन इस दशमेश खेड मेले लई अज तुसी श्री गुरु गोबिंद सिंह स्टेडियम रायकोट के बीच तक रहे हो मुकाबले लो रेशम इंदगढ़ की धरती का दर्शक भीर कहते 4-5 LCD जीतियां ते मोटरसाइकिलों का जेतु दूसरे पासे गड्डा डहियां ते करन वाली गल हो गई है कि हुंदे यापियां दे गिणमे ही पल ने ते रेडरां दी रेड सुखी आ इत्थे हुंदे ने सकेंटां विच फैसले कबड्डी ऐसी खेड सुखी है समय दी पाबंद पा भी नौजवाना किशनिया अगली कबड्डी पेटा पेटा पिंडा इस खिडारी का जलंधर जले का के गभरू माझे दे ते मिठे लोग दुआबे दे नहीं ओ लबड़ी कितों मलवइया वर्गी यारी उत ही साढ़े जिंदगी की सत्कार योग शख्सियत प्रदीप ने हैप्पी वीर इस कबड्डी कप नू लाइव टैलीकास्ट कर रहे ने दुनिया के कोने कोने विच जिथे पंजाबी वसते ने सारे दानी वीर जिन्होंने इस कबड्डी कप के लिए बड़ा सहयोग दिता ओ लाइव इस कबड्डी कप नू तक रहे ने लो अगली कबड्डी गगन ना कुठाला पिंड इस वेले कहिंदे पाई हुई कबड्डी और रमा चक पाइकिया वाले नू हल्का जिहा टच करके पॉइंट अपनी टीम दे लई कंडियाल दे लई जोड़दा महाराज ते कोठा गुरु का
ਇਹ ਖਿਡਾਰੀ ਵੀਰਾਂ ਨੂੰ ਬੇਨਤੀ ਆ ਅਗਲਾ ਮੁਕਾਬਲਾ ਤੁਹਾਡਾ ਮਹਿਰਾਜ ਤੇ ਕੋਠਾ ਗੁਰੂ ਦਾ ਲਲਤੋ ਕਲਾ ਤੇ ਰਾਇਕੋਟ ਮਾਣੂ ਕੇ ਗਿੱਲ ਤੇ ਬਦਰਾ ਦੀਵਾਨੇ ਤੇ ਅੰਬੀ ਕਲੱਬ ਹਠੂਰ ਜੰਡ ਤੇ ਰਾਜਣ ਜਿੰਨੇ ਵੀ ਦਰਸ਼ਕ ਵੀਰ ਪੁੱਜੇ ਨੇ ਔਰ ਪੁੱਜਦੇ ਜਾ ਰਹੇ ਨੇ ਖਿਡਾਰੀ ਵੀਰ ਪੁੱਜੇ ਨੇ ਅਸੀਂ ਦਸ਼ਮੇਸ਼ ਟੂਰਨਾਮੈਂਟ ਕਮੇਟੀ ਵੱਲੋਂ ਆਪ ਸਭ ਨੂੰ ਜੀਆਂ ਆਖਦੇ ਹਾਂ ਕਿ ਅਸੀਂ ਰੂੜੀਆਂ ਤੇ ਉੱਗੇ ਹੋਏ ਫੁੱਲ ਹੀ ਸਹੀ ਤੁਸੀਂ ਖਿੜੀ ਹੋਈ ਕੱਤੇ ਦੀ ਕਪਾਹ ਵਰਗੇ ਮੈਨੂੰ ਯਾਰ ਮੇਰੇ ਜਾਪ ਦੇ ਖੁਦਾ ਵਰਗੇ ਰੱਬ ਵਰਗੇ ਦਰਸ਼ਕ ਵੀਰ ਔਰ ਖਿਡਾਰੀ ਵੀਰ ਪੁੱਜੇ ਨੇ ਦਸ਼ਮੇਸ਼ ਟੂਰਨਾਮੈਂਟ ਕਮੇਟੀ ਆਪ ਸਭ ਨੂੰ ਜੀ ਆਇਆ ਆਖਦੀ ਹੈ ਵੈਲਕਮ ਮੋਸਟ ਵੈਲਕਮ ਕਰਦੀ ਹੈ ਔਰ ਨਾਲ ਮੇਰੀ ਬੇਨਤੀ ਹੈ ਮਹਿਰਾਜ ਤੇ ਕੋਠਾ ਗੁਰੂ ਕਾ ਮਹਿਰਾਜ ਤੇ ਕੋਠਾ ਗੁਰੂ ਕਾ ਵੱਡਾ ਵੀਰ ਦਰਸ਼ਕ ਵੀਰੋ ਤਕੜੀ ਕਬੱਡੀ ਖੇਡੀ ਧਰਮਾ ਇੰਦਗੜੀਆ ਪੱਕੇ ਤੌਰ ਤੇ ਕੈਨੇਡਾ ਦਾ ਵਸਨੀਕ ਲਓ ਰੇਸ਼ਮ ਇੰਦਗੜੀਆ ਇਸ ਵੇਲੇ ਖਿਲਾਰੀਆਂ ਹੋਈਆਂ ਬਾਹਾਂ ਹਲਕਾ ਜਿਹਾ ਟੱਚ ਪੁਆਇੰਟ ਜਿਹੜਾ ਕੰਡਿਆਲ ਦੇ ਖਾਤੇ ਦੇ ਵਿੱਚ ਔਰ ਨਾਲ ਹੀ ਸਾਡੇ ਪੁਲਿਸ ਮੁਲਾਜ਼ਮ ਇਹਨਾਂ ਵੀਰਾਂ ਦਾ ਵੀ ਧੰਨਵਾਦ ਉੱਥੇ ਹੀ ਰੂਪਾ ਹਠੂਰ ਅੱਜ ਦੇ ਅਫੀਸ਼ੀਅਲ ਵੀਰ ਔਰ ਦੂਸਰੇ ਪਾਸੇ ਕਬੱਡੀ ਦੇ ਬਾਬਾ ਬੋੜ ਤੇ ਜਾਣੇ ਜਾਂਦੇ ਤਰਸੇਮ ਸੰਦੌੜ ਜੀ ਔਰ ਨਾਲ ਇਕਬਾਲ ਮਦੋ ਕੇ ਆਪਣੇ ਸਮੇਂ ਦੇ ਪ੍ਰਸਿੱਧ ਖਿਡਾਰੀ ਲਓ ਕਹਿੰਦੇ ਜਲੰਧਰ ਵਾਲਾ ਫਿਰ ਪਾਉਂਦਾ ਹੋਇਆ ਕਬੱਡੀ ਔਰ ਤੇ ਚਾਰ ਵੀਰਾਂ ਦੀ ਲੱਗੀ ਹੋਈ ਚੈਨ ਕੌਣ ਧੌਣ ਤੇ ਹੱਥ ਧਰੇਗਾ ਲਓ ਦੂਸਰੇ ਪਾਸੇ ਕਿ ਖੁੱਚ ਪੱਟਣੀ ਤੇ ਔਖੀ ਹੁੰਦੀ ਹੈ ਕਬੱਡੀ ਵਿੱਚ ਢਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ ਗੇਲੂ ਨਾ ਇਸ ਖੰਡਾਰੀ ਦਾ ਜਿਹਨੇ ਜਫਾ ਲਾਇਆ ਕੰਡਿਆਲ ਵਾਲੇ ਨੇ ਔਰ ਆਪਣੀ ਟੀਮ ਦੇ ਲਈ ਸ਼ਾਨਦਾਰ ਅੰਕ ਜੋੜਿਆ ਰੇਸ਼ਮ ਦੀ ਫਿਰ ਪੈਂਦੀ ਹੋਈ ਕਬੱਡੀ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ ਬਸੰਤ ਰੁੱਤ ਦਸ਼ਮੇਸ਼ ਟੂਰਨਾਮੈਂਟ ਕਮੇਟੀ ਦਾ ਬਹੁਤ ਹੀ ਸੋਹਣਾ ਉਪਰਾਲਾ ਐਨਆਰਆਈ ਵੀਰਾਂ ਦੀ ਵੱਡੀ ਦੇਣ ਮਾਂ ਮਿੱਟੀ ਦੀ ਉੜਦੀ ਹੋਈ ਤੂੜ ਦਰਸ਼ਕ ਵੀਰਾਂ ਦੀਆਂ ਟਿੱਕੀਆਂ ਹੋਈਆਂ ਨਿਗਾਹਾਂ ਇੱਕ ਪਾਸੇ ਮੋਗੇ ਵਾਲਾ ਤੇ ਦੂਸਰੇ ਪਾਸੇ ਲੁਧਿਆਣੇ ਵਾਲੇ ਦੀ ਪੂਰੀ ਸ਼ਾਨਦਾਰ ਕੋਸ਼ਿਸ਼ ਪਾ ਬਈ ਚੰਦ ਪੁਰਾਣੇ ਵਾਲਿਆ ਅਮਨਿਆ ਕਬੱਡੀ ਲਓ ਮੋਗਾ ਏਰੀਆ ਦਰਸ਼ਕ ਵੀਰੋ ਚੰਦ ਪੁਰਾਣੇ ਦੀ ਧਰਤੀ ਦਾ ਇਸ ਵੇਲੇ ਅਮਨਾ ਕਬੱਡੀ ਪਾਉਣ ਦੇ ਲਈ ਵਧਿਆ ਚਾਰ ਵੀਰ ਕਹਿੰਦੇ ਡਾਂਗਾਂ ਵਰਗੇ ਕੌਣ ਵੱਧ ਕੇ ਯਫਾ ਲਾਵੇਗਾ ਬਿਜਲੀ ਬੋਰਡ ਦੇ ਕਰੰਟ ਵਾਂਗੂ ਚਿੰਬੜੂ ਮੰਡੀ ਬੋਰਡ ਦੇ ਕੰਡੇ ਵਾਂਗੂ ਤੋਲੇਗਾ ਕਿ ਖੇਡ ਕਬੱਡੀ ਚੁਸਤੀ ਦੀ ਕੰਮ ਭਿੜਨਾ ਝੋਟੇ ਦਾ ਜੀਦਾਰੇ ਦੀ ਕੁਸਤੀ ਪੱਕਾ ਸਾਧ ਲੰਗੋਟੇ ਦਾ ਤੰਦਰੁਸਤਾਂ ਦਾ ਮੇਲਾ ਤੇ ਮੇਲਾ ਨਹੀਂ ਬਿਮਾਰਾਂ ਦਾ ਮੇਲਣ ਵਾਲ ਕੇ ਵੇਖ ਮੇਲਣੇ ਮੇਲਾ ਯਾਰਾਂ ਲਓ ਇਹ ਲੱਗਦਾ ਹੋਇਆ ਯਫਾ ਕੰਡਿਆਲ ਵਾਲਾ ਆਪਣੀ ਟੀਮ ਲਈ ਸ਼ਾਨਦਾਰ ਅੰਕ ਜੋੜਦਾ ਪਾ ਬਈ ਗਗਨ ਅਗਲੀ ਕਬੱਡੀ ਮਹਿਰਾਜ ਤੇ ਕੋਠਾ ਗੁਰੂ ਕਾ ਸਾਡੇ ਹੀ ਜਿੰਨੇ ਵੀ ਆਰਗਨਾਈਜ਼ ਵੀਰ ਨੇ ਇਸ ਟੂਰਨਾਮੈਂਟ ਦੇ ਪ੍ਰਬੰਧਕ ਵੀਰ ਨੇ ਵਧਾਈ ਦੇ ਪਾਤਰ ਨੇ ਜਿੱਥੇ ਭਾਵੇਂ 75 ਦੀਆਂ ਟੀਮਾਂ ਪੁੱਜੀਆਂ ਨੇ ਕਬੱਡੀ ਓਪਨ ਦੇ ਖਿਡਾਰੀਆਂ ਨੂੰ ਵੀ ਬੇਨਤੀ ਹੈ ਤੁਸੀਂ ਵੀ ਜਿਵੇਂ ਇਸ ਕਬੱਡੀ ਕੱਪ ਤੇ ਪੁੱਜਦੇ ਹੋ ਆਪਣੀਆਂ ਟੀਮਾਂ ਐਂਟਰ ਕਰਵਾ ਦਿਓ ਜਿੱਥੇ ਵੱਡੇ ਇਨਾਮ ਨੇ ਇਲਾਕੇ ਦਾ ਵੱਡਾ ਇਨਾਮ 2 ਲੱਖ ਤੇ 1 ਲੱਖ ਦਾ ਪਹਿਲਾ ਪ੍ਰਾਈਜ਼ 2 ਲੱਖ ਤੇ ਦੂਸਰਾ ਪ੍ਰਾਈਜ਼ ਕਬੱਡੀ ਓਪਨ ਦਾ 1 ਲੱਖ 51,000 ਬੈਸਟ ਰੇਡਰ ਤੇ ਬੈਸਟ ਯਾਫੀ ਦੇ ਲਈ ਹੋਣਗੇ ਵੱਡੇ ਮਾਣ ਸਨਮਾਨ ਔਰ ਨਾਲ ਹੀ ਜਿੱਥੇ ਇਸ ਖੇਡ ਮੇਲੇ ਤੇ ਇਸ ਸ਼ਹਿਰ ਦੇ ਹੋਣਹਾਰ ਖਿਡਾਰੀ ਗੋਪੀ ਰਾਇਕੋਟੀਏ ਦਾ ਬੁਲਟ ਮੋਟਰਸਾਈਕਲ ਦੇ ਨਾਲ ਸਾਧੂ ਸਿੰਘ ਜੀ ਬਰਾੜ ਪੱਤੋ ਹੀਰਾ ਸਿੰਘ ਅਕੈਡਮੀ ਦੇ ਕੋਚ ਉਹਨਾਂ ਵੱਲੋਂ ਮੋਟਰਸਾਈਕਲ ਦੇ ਨਾਲ ਸਨਮਾਨ ਕੀਤੇ ਜਾਣੇ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੀ ਠੀਕ ਹੈ ਜੀ ਮਹਿਰਾਜ ਤੇ ਕੋਠਾ ਗੁਰੂ ਕਾ ਮਹਿਰਾਜ ਤੇ ਕੋਠਾ ਗੁਰੂ ਕਾ ਦੀ ਟੀਮ ਉਹ ਵੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਪੁੱਜੇ ਜਲਦੀ ਦੇ ਨਾਲ ਬੁਰਜ ਤੇ ਝਾਂਡੇ ਲਲਤੋ ਕਲਾ ਤੇ ਰਾਇਕੋਟ ਮਾਣੂ ਕੇ ਗਿੱਲ ਤੇ ਬਦਰਾ ਦੀਵਾਨੇ ਤੇ ਅੰਬੀ ਕਲੱਬ ਹਠੂਰ ਜੰਡ ਤੇ ਰਾਜਿਆਂ ਇਹ ਸਾਰੀਆਂ ਟੀਮਾਂ ਸਾਡੇ ਸਟੇਜ ਤੇ ਸੰਪਰਕ ਕਰਨ ਖਿਡਾਰੀ ਵੀਰਾਂ ਨੂੰ ਬੇਨਤੀ ਹੈ ਵੀ ਇੱਕ ਇੱਕ ਖਿਡਾਰੀ ਸਾਰੀਆਂ ਟੀਮਾਂ ਦਾ ਸਟੇਜ ਤੇ ਸੰਪਰਕ ਕਰੇ ਜੀ ਲਓ ਅਗਲੀ ਕਬੱਡੀ ਚੰਦ ਪੁਰਾਣੇ ਦੀ ਧਰਤੀ ਦਾ ਅਮਨਾ ਫਿਰ ਪਾਉਂਦਾ ਹੋਇਆ ਲਓ ਪਾਈ ਹੋਈ ਕਬੱਡੀ ਕਿਤੇ ਅਮਨ ਕੁੰਡੀ ਦੀ ਗੱਲ ਲਓ ਆ ਅਮਨਾ ਇੱਕ ਅਮਨਾ ਹਠੂਰ ਦੀ ਧਰਤੀ ਦਾ ਦਰਸ਼ਕ ਵੀਰੋ ਸਾਥੋਂ ਸਦਾ ਲਈ ਵਿਛੋੜਾ ਦੇ ਗਿਆ ਸਾਨੂੰ ਮਾਂ ਖੇਡ ਕਬੱਡੀ ਨੂੰ ਬਹੁਤ ਵੱਡਾ ਘਾਟਾ ਪੈ ਗਿਆ ਲਓ ਅਗਲੀ ਕਬੱਡੀ ਗਗਨ ਨਾ
ਡੌਲੇ ਉੱਤੇ ਸ਼ੇਰ ਸਮੁੰਦਰ ਜਿਹਾ ਕੱਦ ਵੱਖਰੀ ਜੀ ਤਕਨੀਕ ਇਸ ਖਿਡਾਰੀ ਦੀ ਕਿ ਫੁੱਲਾਂ ਉੱਤੇ ਭੌਰੇ ਨੱਚਣ ਬੱਦਲ ਵਿੱਚ ਅਸਮਾਨਾ ਕੁੜੀਆਂ ਇਕੱਠੀਆਂ ਹੁਣ ਤਰਿੰਜਣਾ ਗੱਭਰੂ ਵਿੱਚ ਮੈਦਾਨ ਕਬੱਡੀ ਓਪਨ ਦੇ ਖਿਡਾਰੀ ਵੀ ਟੀਮਾਂ ਐਂਟਰ ਕਰਵਾ ਦਿਓ ਨਾਲ ਦੀ ਨਾਲ ਆਪਾਂ ਕਬੱਡੀ ਓਪਨ ਦੇ ਵੀ ਮੈਚ ਸ਼ੁਰੂ ਕਰ ਦੇਣੇ ਨੇ ਲਓ ਅਗਲੀ ਕਬੱਡੀ ਕਹਿੰਦੇ ਦੁਆਬੀਆ ਫਿਰ ਪਾਉਣ ਦੇ ਲਈ ਵਾਧਾ ਹੋਇਆ ਕਿ ਗੱਭਰੂ ਮਾਝੇ ਦੇ ਤੇ ਮਿੱਠੇ ਲੋਕ ਦੁਆਬੇ ਦੇ ਨਹੀਂ ਉਹ ਲੱਭਣੀ ਕਿਤੋਂ ਮਲਵਈਆਂ ਵਰਗੀ ਯਾਰੀ ਲਓ ਪਾਈ ਹੋਈ ਕਬੱਡੀ ਚਾਰ ਵੀਰਾਂ ਦੀ ਲੱਗੀ ਹੋਈ ਚੈਨ ਦੂਸਰੇ ਪਾਸੇ ਪੂਰੀ ਸ਼ਾਨਦਾਰ ਕੋਸ਼ਿਸ਼ ਹੈ ਕਿ ਹੁੰਦੇ ਯਾਫੀਆਂ ਦੇ ਗਣਮੇ ਹੀ ਪਲਨੇ ਤੇ ਰੇਡਰਾਂ ਦੀ ਰੇਡ ਸੁਖੀ ਆ ਇੱਥੇ ਹੁੰਦੇ ਨੇ ਸਕਿੰਟਾਂ ਵਿੱਚ ਫੈਸਲੇ ਕਬੱਡੀ ਐਸੀ ਖੇਡ ਸੁਖੀ ਹੈ ਬਹੁਤ ਹੀ ਸ਼ਾਨਦਾਰ ਮੁਕਾਬਲਾ ਨਾਲ ਮੇਰੀ ਬੇਨਤੀ ਹੈ ਕੋਠਾ ਗੁਰੂ ਕਾ ਤੇ ਮਹਾਰਾਜ ਦੀ ਟੀਮ ਵੀ ਤਿਆਰੀ ਰੱਖੇ ਲਲਤੋਂ ਕਲਾਂ ਤੇ ਰਾਏਕੋਟ ਮਾਨੂ ਕੇ ਗਿੱਲ ਤੇ ਬਦਰਾ ਦੀਵਾਨੇ ਤੇ ਅੰਬੀ ਕਲੱਬ ਹਠੂਰ ਜੰਡ ਤੇ ਰਾਜਿਆਣਾ ਇਹ ਸਾਰੀਆਂ ਟੀਮਾਂ ਬੁਰਜ ਹਰੀ ਸਿੰਘ ਵਾਲਾ ਤੇ ਝਾਂਡੇ ਦੀ ਟੀਮ ਇਹ ਵੀ ਆਪਣੀ ਤਿਆਰੀ ਰੱਖੇ ਸਾਡੇ WW ਕਬੱਡੀ 365.com ਵਾਲੇ ਵੀਰ ਹੈਪੀ ਤੇ ਪ੍ਰਦੀਪ ਹੋਣਾ ਦਾ ਵੀ ਬਹੁਤ ਵੱਡਾ ਇਸ ਕਬੱਡੀ ਲਈ ਸਹਿਯੋਗ ਆ ਜੋ ਲਾਈਵ ਟੈਲੀਕਾਸਟ ਕਰ ਰਹੇ ਨੇ ਇਸ ਕਬੱਡੀ ਕੱਪ ਨੂੰ ਦੁਨੀਆਂ ਦੇ ਕੋਨੇ ਕੋਨੇ ਵਿੱਚ ਵਿਖਾ ਰਹੇ ਨੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਇੱਕ ਪਾਸੇ ਰੂਪਾ ਹਠੂਰ ਜੀ ਔਰ ਦੂਸਰੇ ਪਾਸੇ ਤਰਸੇਮ ਸੁੰਦੌਰ ਜੀ ਅੱਜ ਦੇ ਅੰਪਾਇਰ ਵੀਰ ਨੇ ਇਹਨਾਂ ਵੀਰਾਂ ਦਾ ਵੀ ਧੰਨਵਾਦ ਲਓ ਪੈਂਦੀ ਹੋਈ ਕਬੱਡੀ ਹੁਣ ਚਾਰ ਵੀਰ ਨੇ ਮਨ ਦੇ ਵਿੱਚ ਵਿਉਂਤਬੰਦੀ ਬਣਾ ਰਹੇ ਨੇ ਕਿਵੇਂ ਡੱਕਿਆ ਜਾ ਸਕੇ ਇਸ ਚੋਬਰ ਨੂੰ ਅਮਨ ਚੰਦ ਪੁਰਾਣੇ ਵਾਲਾ ਪਾਉਂਦਾ ਹੋਇਆ ਕਬੱਡੀ ਹੁਣ ਦੂਸਰੇ ਪਾਸੇ ਹਲਕਾ ਜਿਹਾ ਟੱਚ ਲਓ ਕਹਿੰਦੇ ਗੇਲੂ ਨਾ ਇਸ ਖਿਡਾਰੀ ਦਾ ਵੱਖਰਾ ਜੀ ਕੋਸ਼ਿਸ਼ ਪਰ ਪੁਆਇੰਟ ਜਿਹੜਾ ਇਸ ਤਾਵੀ ਦੇ ਖਾਤੇ ਚ ਚੱਕ ਪਾਈ ਔਰ ਨਾਲ ਹੀ ਸਾਡੇ ਲੱਕੀ ਸੁਦਮਾ ਜੀ ਜਿਹਨਾਂ ਨੇ ਵਿਦੇਸ਼ਾਂ ਦੇ ਵਿੱਚ ਆਪਣੀ ਮਾਂ ਖੇਡ ਕਬੱਡੀ ਦਾ ਨਾਂ ਉੱਚਾ ਕੀਤਾ ਉਹਨਾਂ ਦਾ ਵੀ ਧੰਨਵਾਦ ਇਹ ਤੇ ਪੁੱਜਣ ਤੇ ਲਓ ਗਗਨ ਨਾਂ ਦਾ ਖਿਡਾਰੀ ਕੋਠਾਲੇ ਪਿੰਡ ਵਾਲਾ ਫਿਰ ਕਹਿੰਦੇ ਕੰਡਿਆਲ ਦਾ ਪੁੱਤ ਬਣ ਕੇ ਖੇਡਦਾ ਦੂਸਰੇ ਪਾਸੇ ਕੀ ਕੋਸ਼ਿਸ਼ ਜਾਰੀ ਹੈ ਪਰ ਸਫਲਤਾ ਇਸ ਤਾਵੀ ਦੇ ਕਦਮ ਚੁੰਮਦੀ ਹੈ ਮਹਾਰਾਜ ਤੇ ਕੋਠਾ ਗੁਰੂ ਕਾ ਮਹਾਰਾਜ ਤੇ ਕੋਠਾ ਗੁਰੂ ਕਾ ਇਹ ਟੀਮ ਵੀ ਤਿਆਰੀ ਰੱਖੇ ਨਾਲ ਭੋਲਾ ਸਾਊਂਡ ਸਰਵਿਸ ਰਾਏਕੋਟ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਕਬੱਡੀ ਕੱਪ ਦੇ ਲਈ ਲਓ ਅਮਨ ਦੀ ਫਿਰ ਪੈਂਦੀ ਹੋਈ ਕਬੱਡੀ ਮਹਾਰਾਜ ਤੇ ਕੋਠਾ ਗੁਰੂ ਕਿਆਂ ਦੀ ਟੀਮ ਨੂੰ ਬੇਨਤੀ ਹੈ ਵੀ ਅਗਲੇ ਮੁਕਾਬਲੇ ਲਈ ਪੁੱਜੇ ਕਬੱਡੀ ਓਪਨ ਦੀਆਂ ਟੀਮਾਂ ਵੀ ਐਂਟਰ ਕਰਵਾ ਦਿਓ ਜਿੱਥੇ 2 ਲੱਖ ਤੇ 1 ਲੱਖ ਦਾ ਪ੍ਰਾਈਜ਼ ਬੈਸਟ ਧਾਵੀ ਤੇ ਬੈਸਟ ਯਾਫੀ ਲਈ 51,000 ਰੁਪਏ ਦੇ ਵੱਡੇ ਮਾਣ ਕੀਤੇ ਜਾਣੇ ਨੇ ਲਓ ਪੁਆਇੰਟ ਜਿਹੜਾ ਰੇਸ਼ਮ ਦੇ ਖਾਤੇ ਦੇ ਵਿੱਚ ਇੰਦਗੜੀਆ ਰੇਸ਼ਮ ਮੋਗੇ ਵਾਲਾ ਆਪਣੀ ਟੀਮ ਦੇ ਲਈ ਸ਼ਾਨਦਾਰ ਅੰਕ ਜੋੜਦਾ ਹੋਇਆ ਮਹਾਰਾਜ ਤੇ ਕੋਠਾ ਗੁਰੂ ਕਾ ਦੀ ਟੀਮ ਗਰਾਊਂਡ ਦੇ ਵਿੱਚ ਪੁੱਜੇ ਲਲਤੋਂ ਕਲਾਂ ਤੇ ਰਾਏਕੋਟ ਮਾਨੂ ਕੇ ਗਿੱਲ ਖੇਡੇਗੀ ਬਦਰੇ ਦੇ ਨਾਲ ਦੀਵਾਨਿਆਂ ਦਾ ਮੁਕਾਬਲਾ ਅੰਬੀ ਕਲੱਬ ਦੇ ਹਠੂਰ ਦੇ ਨਾਲ ਜੰਡ ਤੇ ਰਾਜਿਆਂ ਦਾ ਮੁਕਾਬਲਾ ਹੋਵੇਗਾ ਲਓ ਆ ਦੁਆਬੀਆ ਖੰਡਾ ਖਣਵਾਇਆ ਨੌਜਵਾਨ ਨੇ ਡੌਲੇ ਦੇ ਉੱਪਰ ਆਪਣੀ ਟੀਮ ਦੇ ਲਈ ਸ਼ਾਨਦਾਰ ਅੰਕ ਜੋੜਦਾ ਹੋ ਪਾ ਵੀ ਗਗਨ ਨੌਜਵਾਨਾਂ ਅਗਲੀ ਕਬੱਡੀ ਲਓ ਅਗਲੀ ਕਬੱਡੀ ਕਹਿੰਦੇ ਖਾਓ ਗਗਨ ਤੇ ਰਹੋ ਮਗਨ ਸੁਹਾਵਣਾ ਜਿਹਾ ਮੌਸਮ ਰੰਗ ਬਿਰੰਗੇ ਝੰਡੇ ਦੂਰ ਤੱਕ ਸਾਊਂਡ ਵਾਲੇ ਵੀਰ ਦੀ ਜਾਂਦੀ ਹੋਈ ਆਵਾਜ਼ ਇਧਰਲੇ ਪਾਸੇ ਚੱਕ ਪਾਇਕਿਆਂ ਵਾਲਾ ਰਾਮਾ ਪੰਜਾਬ ਪੁਲਿਸ ਦੇ ਵਿੱਚ ਵੱਡੀਆਂ ਸੇਵਾਵਾਂ ਨੇ ਕਿ ਬੰਦੇ ਨੂੰ ਬੰਦਾ ਖਾਜੇ ਵੱਢ ਕੇ ਜੇ ਹੋਣ ਨਾ ਪੁਲਿਸ ਵਾਲੇ ਬਾਈ ਲਓ ਪੰਜਾਬ ਪੁਲਿਸ ਵਾਲਾ ਹੱਥ ਦਿਖਾਇਆ ਨੌਜਵਾਨ ਨੇ ਪਰ ਪੁਆਇੰਟ ਜਿਹੜਾ ਇਸ ਤਾਵੀ ਦੇ ਖਾਤੇ ਦੇ ਵਿੱਚ ਪੈਂਦਾ ਹੋਇਆ ਪਾ ਵੀ ਸ਼ੁਕੀਨਾ ਨੌਜਵਾਨਾਂ ਅਗਲੀ ਕਬੱਡੀ
महाराज ते कोठा गुरु का ठीक है जी महाराज ते कोठा गुरु कह दी टीम नू बेनती है भी ग्राउंड दे विच पुजे महाराज ते कोठा गुरु का लड़तो कला ते रायकोट मानू के गिल ते बदरा बुरज हरी सिंह वाला ते झांडे अंबी क्लब हठूर ते दीवाने जंड ते राजियाना लो अमरनाथ दा खिडारी फिर पौंदा होया कबड्डी दर्शक भीरो चार बीना दी लगी हुई चैम चो मन दे विच ब्योतबंदी दशमेश खेड मेला तरतालीमा जिथे 2 लाख रुपया कबड्डी ओपन दा बड़ा इनाम 1 लाख रुपया सेकंड टीम नू 51,000 ते ऐतरले पासे 21,000 ते 31,000 लो गेलू ना इस खिडारी दा बल्ले बल्ले करवाउंदा है कि नहीं इस समय दी बात पॉइंट जिहड़ा चंद प्राणे वाला अपनी टीम दे लई जोड़दा होया पावी शुकीना नौजवान अगली कबड्डी रेशम कबड्डी पाउण दे लई हल्के हल्के तरदा कदम मुड़को मुड़की होई जवानी के हाड़ी बढ़दी मुरबियां वाली ते टिप टिप चूवे मुड़का लो पैंदी हुई कबड्डी ते दूसरे पासे चक पाइकां वाला कोशिश करदा पर सफलता इस रेशम दे कदम चुमदी है कंडियाल दे पॉइंट ने दर्शक भीरो 20.5 और चक पाइकां दे पॉइंट ने 11 कंडियाल दी टीम इस मुकाबले दी जेतू टीम आ कंडियाल दी टीम इस मुकाबले दी जेतू टीम आ अज 43 में दशमेश खेड मेले दा पहला मुकाबला कंडियाल ते चक पाइकां दे दरमियान कंडियाल दी टीम इस मुकाबले दी जेतू आ वीर गरेवाला नोट कर लियो गरेवाल साहब नोट करियो जी कंडियाल जेतू आ हेलो हेलो हां जी महाराज ते कोठा गुरु का महाराज ते कोठा गुरु का दी टीम चो कोई टीम नहीं पूछी असी कटन जा रहे हैं हेलो वाहिगुरु जी का खालसा वाहिगुरु जी की फतेह आज साहिबे कमाल श्री गुरु गोबिंद सिंह जी महाराज उन्हां दी चरण मुबारक धरती दे उपर 43वां शानदार पेंडू खेड मेला जिहड़ा हरविंदर जी एक मिनट भी दी महाराज ते कोठा गुरु का नु कटन लगे महाराज ते कोठा गुरु का ललतो कला ते रायकोट मानव के गिल ते बदरा दीवाने ते अंबी क्लब हठूर जंड ते राजियाना बुरज हरी सिंह वाला झांडे टीमा जिहड़ी कवलवीर बुलारा जानकारी लई दर्शकां दे दस दईए कि पूरे पंजाब दे मास्टर जी 22 जिहड़े जिले ने 13,000 ते 943 पिंडां दे विचों मालवे दा बहुत ही सिरकंडम ते इतिहासिक नगर है रायकोट जिथे साहिब श्री गुरु गोबिंद सिंह जी महाराज ने अपने चरण पाए इस यरा यरा मुबारक धरती दे उपर दशमेश टूरनामेंट कमेटी आए साल बड़ा उद्यम करती है बेशक इस बार क्योंकि मौसम ने थोड़ी जी खराबी करती 2 बार बिल्कुल प्रोग्राम जिहड़े बने बनाए रह गए इस बार भी पहला डाउट जिहा सी साडे 2 जिहड़े इवेंट ने हाकी ते फुटबाल दे ओह बंद हो गए ने क्योंकि मीह बेमौसमी वर्खा हो गई सी पर फिर भी टीमां बुलारा भी रगलियां दो महाराज ते कोठा गुरु का एक असीं बेनती करदे आ साडे कोल टीमां बहुत दूरों दूरों ओपन दी आ रहियां ने जिहड़ी टीम नहीं आउंदी फिर उहनूं रैफरी साहिब तरसेम कुमार जी तुहाडे कोले ग्राउंड की जिम्मेवारी है प्रबंधक वालों टीमां जे नहीं आउंदियां तुसीं अपने हिसाब नाल कार्रवाई कर सकदे हो मैं कार्रवाई कर देनी है मैनू कोई ढिल नहीं ठीक है पर मेरे कोल कोई फरमाइश ना लेके आवे वी इह साडी भूआ दा मुंडा मन के क्योंकि साडा कोई नहीं हैगा दर्शक वीर तुहानू पता होना चाहीदा असीं कल दे बैठे आ तरसेम कुमार जी बई मित्रो कल भी सानू तुसीं बहुत खज्जल करिया हुण तकरीबन 1.5 घंटा पहला टाइयां पै चुकियां ने जे इह दोनों टीमां ग्राउंड च नहीं आउंदियां महाराज ते कोठा गुरु जे इन्हां नूं 2 मिंट दे दे 2 मिंट दा मतलब 120 सेकंड ने कोई मिंट नहीं कोई आखरी काल 2 मिंट च ग्राउंड च आ जाओ नहीं दोनों टीमां ही कपड़े पा के आराम नाल बह के स्टेडियम च मैच देख लियो हां जी महाराज ते कोठा गुरु का जितेंद्र भीर देखो जितेंद्र जी गरेवाल भीर जितेंद्र देखो मैच वजन होया टीमां दा जी पुछो माड़ा जा महाराज ते कोठा गुरु का बाइक जिहड़ा ऑफ रखियो एक मिंट
कबड्डी एक पिंड ओपन दी जिन्नियां भी टीमां आ रहियां ने वो तीन प्लेयर जिहड़े बाहरों खेल सकदे आ। लुधियाने जिले का सब तो वड्डा नाम है जे कैश दे विच आपां गिणीए मोटरसाइकलों तो वध के वड्डा प्राइज हो गया क्योंकि 51,000 बेस्ट जापी धावी लई 2 लाख ते 1 लाख रुपया जिहड़ा नाम ने 4 लाख का अज टूरनामेंट खेडिया जा रहा 52,000 रुपया 75 किलो का प्राइज है। अगली गल कमल जी ਵੀਰ ਜੀ ਗਰੇਵਾਲ ਵੀਰ ਨੂੰ ਬੇਨਤੀ ਹੈ ਗਰਾਊਂਡ ਚ ਆਇਓ ਜੀ ਸੈਮ ਗਰੇਵਾਲ ਜੀ ਮਹਾਰਾਜ ਤੇ ਕੋਠਾ ਗੁਰੂ ਕਾ ਲਵ ਤੋਂ ਕਲਾਂ ਤੇ ਰਾਜਕੋਟ ਮਾਨੂ ਕੇ ਗਿਲ ਤੇ ਬਦਰਾ ਦੀਵਾਨੇ ਤੇ ਅੰਬੀ ਕਲੱਬ ਹਠੂਰ ਜੰਡ ਤੇ ਰਾਜਿਆਂ ਮਹਾਰਾਜ ਤੇ ਕੋਠਾ ਗੁਰੂ ਕਾ ਦੀ ਟੀਮ ਆ ਕਿਉਂ ਨਹੀਂ ਰਹੀ ਵੀਰ ਦੱਸੋ ਜੀ अगलिया टीम जगरूप रूपा जी अगले टीम बुला के बैच करवा दो दोनों टीम प्रबंधक कहते कट्ट लगे हैं जे नहीं आदि 75 किलो अगलिया टीम बुला ला कमल भीरे ललतों कलां ते रायकोट जी ललतों कलां ते रायकोट की टीम पुजे ललतों के खिलाड़ी कल सारे तो पहला आए थे असं धन्यवाद करते हैं रायकोट वाले ने कोई दूरों नहीं आना तुसी तरसेम कुमार जी ने पहला दसिया कल तकरीबन सारी दिहाड़ी प्रबंधक इतने खज्जल खुआर होंगे रहे ने ਖਿਡਾਰੀ ਹਲੇ ਵੀ ਸਹਿ ਕਿਉਂਕਿ ਇਹ ਤਾਂ ਕਹਿੰਦੇ ਸੀ ਮੈਚ ਕਰਾਉਣੇ ਨਹੀਂ ਮਾਣੂ ਕੇ ਗਿੱਲ ਤੇ ਬਦਰਾ ਮਾਣੂ ਕੇ ਗਿੱਲ ਤੇ ਬਦਰਾ ਹਾਂਜੀ ਜਿਹੜੀਆਂ ਟੀਮਾਂ ਪ੍ਰਬੰਧਕ ਵੀਰ ਸਾਡੇ ਟਾਜਾ ਪਾਈਆਂ ਨੇ ਮਾਈਕ ਤੋਂ ਲਾਉਂਸ ਹੋ ਰਹੀਆਂ ਨੇ ਕਿਰਪਾ ਕਰਕੇ ਸਾਡਾ ਸਹਿਯੋਗ ਦਿਓ ਕਿਉਂਕਿ ਓਪਨ ਦੇ ਬਹੁਤ ਵਧੀਆ ਮੈਚ ਖੇਡੇ ਜਾਣੇ ਨੇ ਜਿੰਨੀਆਂ ਟੀਮਾਂ ਆ ਰਹੀਆਂ ਨੇ ਕਬੱਡੀ ਇੱਕ ਪਿੰਡ ਓਪਨ ਦੀਆਂ ਉਹ ਕਿਰਪਾ ਕਰਕੇ ਸਟੇਜ ਦੇ ਉੱਤੇ ਆਪੋ ਆਪਣੀਆਂ ਟੀਮਾਂ ਐਂਟਰ ਕਰਵਾਓ ਕਬੱਡੀ ਇੱਕ ਪਿੰਡ ਓਪਨ ਜੀ ਪਚੱਤਰ ਦੇ ਜਿਹੜੇ ਖਿਡਾਰੀ ਦਾ ਵਜਨ ਨਹੀਂ ਹੋਇਆ ਕਿਰਪਾ ਕਰਕੇ ਆਪਣਾ ਵਜਨ ਜ਼ਰੂਰ ਕਰਵਾ ਲਏ ਜਿਹੜੇ ਖਿਡਾਰੀ ਦਾ ਵਜਨ ਨਹੀਂ ਹੋਇਆ ਹੋਵੇਗਾ ਅਸੀਂ ਗਰਾਊਂਡ ਦੇ ਵਿੱਚ ਖੇਡਣ ਨਹੀਂ ਦੇਣਾ ਸਾਡੇ ਭਾਈ ਸ਼ੰਭੂ ਹੋਣੀ ਪਿੱਲਾ ਕਲੇਰ ਜੀ ਮਾਸਟਰ ਲਸਮਰ ਸਿੰਘ ਜੀ ਭੁਪਿੰਦਰ ਸਿੰਘ ਜੀ ਹੋਰ ਸਤਿਕਾਰਯੋਗ ਸ਼ਖਸੀਅਤ ਆ ਮੰਚ ਦੇ ਵਿਰਾਜਮਾਨ ਨੇ ਉਹ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਵੀ ਆਖ ਰਹੇ ਨੇ ਹਰਵਿੰਦਰ ਜੀ ਇੱਕ ਮਿੰਟ ਜਿਨ੍ਹਾਂ ਟੀਮਾਂ ਨੇ ਵਜਨ ਨਹੀਂ ਕਰਵਾਇਆ ਵਜਨ ਕਰਵਾ ਲਓ ਜੀ 5 मिनट का समा है जिन्हें टीमों ने भजन नहीं करवाया भजन करवा लो महाराज ते कोठा गुरु का महाराज ते कोठा गुरु की टीम नू कट्टण लगे हैं भी दोनों नू महाराज ते कोठा गुरु की टीम नू आखरी सदा है ललतों कलां ते रायकोट जड़ियां टीमां बोलियां ने अगर 2 मिनट नहीं आउंदियां कट्टियां जाणियां उन्नी देर साडे जिहड़े वीरां ने सानू माइक सहायता दित्ती है जिन्हां च सरदार हरदेव सिंह जी गरेवाल अमृतपाल सिंह जी कुक्का जिहड़े जिंद जान ने इस खेड मेले की क्यों पहुंचे हुए विशक दी निजी तौर पर भी साढ़े NRI वीर से पर समय की कई बार पाबंदी कारण जाना पैंदा उन्हें वालों 3.5 लाख रुपया इस कबड्डी कप लिए जो भेजा गया उत्थे राजू सरदार दर्शन सिंह के परिवार वालों 1 लाख रुपए सरदार महेंद्रपाल सिंह जी गरेवाल साहब 1 लाख रुपए सरदार त्रिलोचन सिंह जी कामरेड साहब इन्हों वालों आए साल की तरह 31,000 रुपया सरदार त्रिलोचन सिंह जी गरेवाल इन्हों वालों 30,000 रुपए ਭੁਪਿੰਦਰ ਸਿੰਘ ਜੀ ਗ੍ਰੀਨ ਸਿਟੀ ਵਾਲੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ 40,000 ਰੁਪਏ ਗੁਰਦੀਪ ਸਿੰਘ ਜੀ ਗਰੇਵਾਲ 25,000 ਰੁਪਏ ਸੰਤੋਖ ਸਿੰਘ ਜੀ ਗਰੇਵਾਲ 25,000 ਰੁਪਏ ਸਰਦਾਰ ਦਵਿੰਦਰ ਸਿੰਘ ਜੀ ਸਰਪੰਚ ਰੂਪਾਪੱਤੀ ਵਾਲੇ ਜਿਹੜੇ ਪਿੱਲੇ ਹੋਣਾਂ ਦੇ ਭਰਾਵਾਂ ਤੋਂ ਵੱਧ ਕੇ ਪਿਆਰ ਹੈ ਕਬੱਡੀ ਕੱਪ ਵੀ ਬੜਾ ਤਕੜਾ ਕਰਾਇਆ ਇਹਨਾਂ ਵੱਲੋਂ ਇਹਨਾਂ ਵੀਰਾਂ ਵੱਲੋਂ ਵੀ ਦੋਸਤਾਂ ਮਿੱਤਰਾਂ ਦੀ ਦੁਨੀਆ 'ਚੋਂ 25,000 ਰੁਪਏ ਹਰਵਿੰਦਰ ਇੱਕ ਮਿੰਟ ਮੈਂ ਰਾਜ ਤੇ ਕੋਠਾ ਗੁਰੂ ਕਹਿੰਦੀ ਦਿੱਤੀ ਗਈ ਹੈ ਇਹ ਟੀਮਾਂ ਦੋਨੋਂ ਨਾ ਪੁੱਜਣ ਮਹਾਰਾਜ ਤੇ ਕੋਠਾ ਗੁਰੂ ਕਾ ਲਲਤੋਂ ਕਲਾਂ ਤੇ ਰਾਏਕੋਟ ਦੀ ਟੀਮ ਨੂੰ 1 ਮਿੰਟ ਦਾ ਸਮਾਂ ਦਿੱਤਾ ਗਿਆ ਲਲਤੋਂ ਤੇ ਰਾਏਕੋਟ ਦੀ ਟੀਮ ਨੂੰ ਇਸ 43ਵੇਂ ਖੇਡ ਮੇਲੇ ਲਈ ਸਰਦਾਰ ਹਰਦੇਵ ਸਿੰਘ ਜੀ ਗਰੇਵਾਲ ਅਮਰਤਪਾਲ ਸਿੰਘ ਜੀ ਕੁੱਕਾ ਉਹਨਾਂ ਵੱਲੋਂ 3.5 ਲੱਖ ਰੁਪਏ
राजू सरदार दर्शन सिंह दे परिवार वालों 1 लाख रुपए, तरलोचन सिंह दी कामरेड साहब 31,000 रुपए, महेंद्र पाल सिंह दी गरेवाल 1 लाख रुपए, सरदार तरलोचन सिंह दी गरेवाल इन्हां वालों 30,000 रुपए, ग्रीन सिटी वाले सरदार भुपिंदर सिंह दी उन्हां वालों 40,000 रुपए, गुरदीप सिंह दी गरेवाल 25,000 रुपए, संतोख सिंह दी गरेवाल 25,000 रुपए, सरदार दविंदर सिंह सरपंच कहल परिवार दे विचों रूपा पत्ती वाले इन्हां वालों भी 25,000 रुपए, अमर सिंह जी टेसी 25,000 रुपए, उत्थे ट्रक यूनियन दे वालों भी 11,000 रुपया इस दशमेश खेड मेले लई पाया जा रहा है। कुलदीप सिंह जी मनीला वाले इन्हां वालों भी 10,000 रुपए, सरबजीत सिंह जी कनेडा 10,000 रुपए, नंबरदार बलराज सिंह जी इन्हां वालों 25,000 रुपए, ठेकेदार हाकम सिंह जी 11,000 रुपए। हरविंदर जी एक मिनट, हाँ जी, महाराज ते कोठा गुरुकिया की टीम कर दिता गया, ललतों कलां ते रायकोट, महाराज ते कोठा गुरुकिया की टीम कर दिता गया, ललतों कलां ते रायकोट। एक खिलाड़ी ये नोट रखियो, जिहड़ी टीम कटती ते समझ लो कटती, हुण कोई साडे कोले फरमाइश लैके ना आवे कोठा गुरुकिया ते महाराज का मैच तुसी जगरूप रूपा जी हुण करवाउणा नहीं, दोनों टीम कटतियां, अगलिया टीमों के मैच करा दिओ। बलौर सिंह जी सरपंच 11,000 रुपए, बलराज जनेजा बिल्ला साडा बहुत ही सत्कारयोग वीर उन्हें वालों 41,000 रुपए, बलविंदर सिंह जी सिद्धू 11,000 रुपए, अमरजीत सिंह जी बिल्लू 10,000 रुपए, जसविंदर सिंह जी गल 10,000 रुपए। अरविंदर एक मिनट भीरे, हाँ भीर ललतों कला है, रायकोट की टीम आ गई है ललतों कला, एक मिनट का समा, पहला से महाराज ते कोठा गुरुकिया की टीम, दोनों टीम कटतियां ने, ललतों कला ते रायकोट की टीम, रायकोट आ गई है ललतों कला, ललतों कला वाले हाथ खड़ा करो कितने है, तो जे ललतों कला की टीम 2 मिनट के विच नहीं आती तो जी कट्टी जाएगी ललतों कला। जसविंदर सिंह जी गिल 10,000 रुपए, सिमरजीत सिंह जी संतु इन्हां वालों 11,000 रुपया इस खेड मेले लिए योगदान है। असी नाल दी नाल दर्शकों के जिहड़े दर्शक वीरां दे नां सांझे करांगे, साडे सत्कारयोग पिल्ला कलेर जी आए हुए, बाई शंभू होनी मेहमानों नूं जी आया कह रहे हैं, सत्कारयोग शिशी अते विराजमान ने। अगली गल लई माइक दे साडा वीर कमल हठूर जी। हाँ जी, मेरी बेनती है ललतों कला के खिडारी हथ खड़ा कर आगे भीर, मानू के गिल ते बदरा, मानू के गिल ते बदरा, महाराज ते कोठा गुरुकिया की टीम कर दिता गया, महाराज ते कोठा गुरुकिया की टीम, दोनों टीम सक्रैच की गई ने, ललतों कला ते रायकोट। अगलिया दो टीम भी कमल भीरे बुला के रख लग रहा, हम टाइम नहीं है। एक मिनट, मानू के गिल ते बदरा, रायकोट की टीम आ गई ललतों, हाथ खड़ा करे ललतों के खिडारी आगे भी आओ, मानू के गिल ते बदरा, दीवाने ते अंबी क्लब हठूर, जंड ते राजियाना, ये सारिया टीमों मेरी बेनती है कबड्डी 75 किलो दिया ये टीम अपनी तैयारी रखन। महाराज की टीम आ गई कोठा गुरु का, कोठा गुरु का वीर, कोठा गुरु के खिडारी हाथ खड़ा करने किते है ता, कोठा गुरु का, चलो ठीक है जी। मानू के गिल ते बदरे की टीम ग्राउंड के विच पुजे जल्दी नाल, अंबी क्लब हठूर ते दीवाने तैयारी रखे, जंड ते राजियाना ये टीम तैयारी रखन। रायकोट की टीम आ गई है, मेरी बेनती है और नाल मेरी बेनती है ललतों कला ते रायकोट दी टीम सेंटर लाइन ते आ जाओ जी। हेलो, किसे रैफरी वीर कोले कड़ियाल वाले खिडारियों की गड्डी की जिहड़ी चाबी है वो कृपा करके स्टेज के मूहरे जिहड़े वीर खड़ा वा कड़ियाल की गड्डी वाले की जिहड़ी चाबी है वो खिडारियों नूं पहुंचा देवे साडे किसे रैफरी कोले। वीर मानू के गिल ते बदरा,
ਲਲਤੋ ਕਲਾਂ ਤੇ ਰਾਏਕੋਟ ਦੀ ਟੀਮ ਸੈਂਟਰ ਲਾਈਨ ਤੇ ਆ ਜਾਓ ਜੀ। ਹਾਂਜੀ ਖਿਡਾਰੀ ਵੀਰਿਓ ਕਬੱਡੀਆਂ ਖੁੱਲੀਆਂ ਨੇ। 20-21 ਵਾਲਾ ਜੇਤੂ ਹੋਵੇਗਾ, ਨੋਟ ਕਰ ਲਿਓ ਜੀ। 20-21 ਵਾਲਾ ਜੇਤੂ ਕਬੱਡੀਆਂ ਖੁੱਲੀਆਂ ਨੇ। ਹੈਲੋ ਕਬੱਡੀ ਇੱਕ ਪਿੰਡ ਓਪਨ ਦੀਆਂ ਜਿੰਨੀਆਂ ਟੀਮਾਂ ਆ ਰਹੀਆਂ ਨੇ ਉਹ ਵੀ ਕਿਰਪਾ ਕਰਕੇ ਆਪੋ ਆਪਣੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਐਂਟਰ ਕਰਵਾ ਦੇਣ। ਤਕਰੀਬਨ 32 ਟੀਮਾਂ ਹੀ ਐਂਟਰ ਕਰਨੀਆਂ ਕਬੱਡੀ ਇੱਕ ਪਿੰਡ ਓਪਨ ਦੀਆਂ, ਜਿੰਨੀਆਂ ਵੀ ਟੀਮਾਂ ਆ ਰਹੀਆਂ ਨੇ ਜਲਦੀ ਨਾਲ ਐਂਟਰ ਹੋ ਜਾਣ ਕਬੱਡੀ ਇੱਕ ਪਿੰਡ ਓਪਨ। ਰਵਿੰਦਰ ਜੀ ਇੱਕ ਮਿੰਟ ਵੀਰ ਜੀ, ਮੇਰੀ ਬੇਨਤੀ ਆ ਦਰਸ਼ਕ ਵੀਰਾਂ ਨੂੰ, ਪ੍ਰਬੰਧਕ ਵੀਰਾਂ ਨੂੰ ਸਾਈਡਾਂ ਨੋਟ ਕਰ ਲਿਓ। ਰਾਏਕੋਟ ਸ਼ਹਿਰ ਦੀ ਟੀਮ ਜਿਹੜੀ ਖੇਡ ਰਹੀ ਆ ਬੁਰਜ ਹਰੀ ਸਿੰਘ ਵਾਲੀ ਸਾਈਡ, ਰਾਏਕੋਟ ਸ਼ਹਿਰ ਵਾਲੀ ਸਾਈਡ, ਲਲ ਤੋਂ ਕਲਾਂ ਜ਼ਿਲ੍ਹੇ ਲੁਧਿਆਣੇ ਦੇ ਮਾਣ ਮੱਤੇ ਨਗਰ ਨੇ ਦੋਨੋਂ ਹੀ। ਲਓ ਇਸ ਵੇਲੇ ਕਹਿੰਦੇ ਰੇਸ਼ਮ ਨਾ ਹੈ ਖਿਡਾਰੀ ਦਾ, ਰਾਏਕੋਟ ਸ਼ਹਿਰ ਕਹਿੰਦੇ ਗੀਤਕਾਰੀ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਨਾਂ ਹੈ ਰਾਏਕੋਟ ਸ਼ਹਿਰ ਦਾ, ਜਿੱਥੇ ਹੈਪੀ ਇੰਦੇ ਵਰਗੇ ਵੀਰਾਂ ਨੇ ਜਨਮ ਲਿਆ ਉੱਥੇ ਹੀ ਸਾਜਨ ਰਾਏਕੋਟ ਦਾ ਬਹੁਤ ਵੱਡਾ ਨਾਂ ਕਿ ਪਹਿਲਾਂ ਪਾਉਂਦਾ ਮੋਰ ਪਹਿਲ ਤੋਂ ਰਾਏਕੋਟ ਵਿੱਚ ਆਇਆ, ਉਸੇ ਦਿਨ ਤੋਂ ਸਾਜਨ ਦੇ ਹੱਥ ਡੋਰ ਪੰਜਾਬਣ ਦੀ ਸਿੱਖ ਲੈ ਕੇ ਰਹਿ ਰਹੀ ਆ ਮੋਰਾ ਵੀ ਤੁਰਨਾ ਤੋਰ ਪੰਜਾਬਣ। ਸਿਕੰਦਰ ਨਾਂ ਹੈ ਇਸ ਖਿਡਾਰੀ ਦਾ, ਸਿੱਖ ਸਰਦਾਰ ਲਾਜੱਪਾ ਆਪਣੀ ਟੀਮ ਦੇ ਲਈ ਸ਼ਾਨਦਾਰ ਅੰਕ ਜੋੜਦਾ। ਪਾਵੀ ਸ਼ਕੀਨਾ ਅਗਲੀ ਕਬੱਡੀ ਮਾਈਕ ਸਟੇਜ ਦੇ ਹਵਾਲੇ। ਜਿੱਥੇ ਸਾਡੇ ਕਮਲ ਵੀਰ ਨੇ ਦੱਸਿਆ ਵੀ ਗੀਤਕਾਰੀ ਚ ਵੱਡਾ ਨਾਂ, ਉੱਥੇ ਸਾਡੇ ਕਬੱਡੀ ਦੇ ਥੰਮ ਖਿਡਾਰੀ ਸਾਡੇ ਦਰਮਿਆਨ ਮੌਜੂਦ ਨੇ, ਸਰਦਾਰ ਪ੍ਰੀਤਮ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਮੰਚ ਦੇ ਸਾਡੇ ਦਰਮਿਆਨ ਬੈਠੇ ਨੇ। ਇਸ 43ਵੇਂ ਖੇਡ ਮੇਲੇ ਦਾ ਆਨੰਦ ਲੈ ਰਹੇ ਨੇ ਕਿਉਂਕਿ ਖੇਡਾਂ ਦੇ ਵਿੱਚ ਬਹੁਤ ਤਕੜੀ ਕਬੱਡੀ ਖੇਡੀ ਆ ਸਰਦਾਰ ਤਾਰਾ ਸਿੰਘ ਜੀ ਹੋਰੀ। ਜਿਵੇਂ ਅੱਜ ਰੈਕੋਟੀਏ ਗੋਪੀ ਦਾ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਹੋਣਾ, ਉੱਥੇ ਸਰਦਾਰ ਪ੍ਰੀਤਮ ਸਿੰਘ ਜੀ ਵੀ ਇਹਨਾਂ ਬਾਰੇ ਵੀ ਕਮਲ ਜੀ ਜਾਣਕਾਰੀ ਦੇ ਦਿਆ ਕਰੋ, ਬਹੁਤ ਬਹੁਤ ਧੰਨਵਾਦ। ਔਰ ਕਹਿੰਦੇ ਇਸ ਵੇਲੇ ਰੂਮੀ ਪਿੰਡ ਸੀ ਇਸ ਖਿਡਾਰੀ ਦਾ ਕਬੱਡੀ ਪਾਈ, ਰਾਏਕੋਟ ਦੀ ਤਰਫ ਤੋਂ ਰਾਜੂ ਨਾਂ ਸੀ ਡੱਕਿਆ ਗਿਆ। ਪਾ ਬਈ ਸ਼ੁਕੀਨਾ ਲਲਤੋਂ ਵਾਲਿਆ ਅਗਲੀ ਕਬੱਡੀ, ਰੋਮੀ ਕਹਿੰਦੇ ਪੱਕੇ ਤੌਰ ਤੇ ਕੈਨੇਡਾ ਚ। ਲਓ ਆ ਨੌਜਵਾਨ ਲਲਤੋਂ ਵਾਲੇ ਦੀ ਪੈਂਦੀ ਹੋਈ ਕਬੱਡੀ, ਰਾਏਕੋਟ ਦੀ ਧਰਤੀ, ਇੰਦੇ ਦੇ ਪੇਂਡੂ, ਗੋਪੀ ਦੇ ਪੇਂਡੂ ਕਹਿੰਦੇ ਇਸ ਵੇਲੇ ਪੂਰੀ ਕੋਸ਼ਿਸ਼ ਕੀਤੀ ਹੈ ਪਰ ਸਫਲਤਾ ਲੱਗਦਾ ਬਈ ਧਾਵੀ ਦੇ ਕਦਮ ਚੁੰਮੂ, ਪਰ ਪੁਆਇੰਟ ਜਿਹੜਾ ਰਾਏਕੋਟ ਦੇ ਖਾਤੇ ਚ ਕਿ ਜਿੱਤ ਦਾ ਸਵਾਦ ਉਹਨੂੰ ਕਦੇ ਨਹੀਂ ਆਉਂਦਾ। ਵੇਖਿਆ ਨੀ ਜਿਹਨੇ ਕਦੇ ਜ਼ਿੰਦਗੀ ਚ ਹਾਰ ਕੇ, ਲਾਣਤ ਦੀ ਯਾਰੀ ਨਾਲੋਂ ਅਣਖੀ ਦਾ ਬੈਰ ਚੰਗਾ, ਬਾਹਰ ਵੀ ਜੇ ਕਰੂ ਤਾਂ ਵੀ ਕਰੂ ਲਲਕਾਰ ਰੇਸ਼ਮ ਨਾ। ਦੂਸਰੇ ਪਾਸੇ ਛੋਟੀ ਉਮਰ ਦੇ ਵੱਡੀਆਂ ਪੁਲਾਂਘਾ ਪੱਟਣ ਦੀ ਗੱਲ, ਲਓ ਕਹਿੰਦੇ ਹੰਧਿਆਂ ਦੇ ਕੋਲ ਮੁਕਾਬਲਾ, ਦਰਸ਼ਕ ਵੀਰਿਓ ਇੱਥੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਔਰ ਪੁਆਇੰਟ ਜਿਹੜਾ ਰਾਏਕੋਟ ਦੇ ਖਾਤੇ ਦੇ ਵਿੱਚ ਜੁੜਦਾ। ਪਾ ਵੀ ਸ਼ੁਕੀਨਾ ਕਾਲੂ ਨਾ ਹੈ ਪਮਾਲ ਪਿੰਡ ਆ ਇਸ ਖਿਡਾਰੀ ਦਾ, ਲਲਤੋਂ ਦਾ ਪੁੱਤ ਬਣ ਕੇ ਖੇਡਦਾ ਔਰ ਬੜਾ ਤਕਨੀਕੀ ਖਿਡਾਰੀ, ਰੰਗ ਬਿਰੰਗੇ ਝੰਡੇ, ਕਿਤੇ ਟਰੰਟੋ ਦੀ ਗੱਲ, ਕਿਤੇ ਕਹਿੰਦੇ ਸਾਊਥ ਹਾਲ ਦੀ ਗੱਲ, ਅੱਜ ਰਾਏਕੋਟ ਸ਼ਹਿਰ ਬੱਲੇ ਬੱਲੇ ਹੁੰਦੀ ਹੋਈ ਆ ਕਬੱਡੀ 75 ਕਿਲੋ ਦੇ। ਤੁਸੀਂ ਮੁਕਾਬਲੇ ਤੱਕ ਰਹੇ ਹੋ ਪਾ ਵੀ ਰੂਮੀ ਵਾਲਿਆ ਅਗਲੀ ਕਬੱਡੀ, ਮਾਨੇ ਦਾ ਪੇਂਡੂ, ਪਾਲੀ ਦਾ ਪੇਂਡੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਹਾਂਜੀ, ਜਿਹੜੇ ਵੇਟ ਕਮੇਟੀ ਵਾਲੇ ਵੀਰ ਆ ਕਿਰਪਾ ਕਰਕੇ ਕੰਡੇ ਕੋਲੇ ਜਾਣ ਕਿਉਂਕਿ ਖਿਡਾਰੀ ਖੜੇ ਨੇ, ਉਹਨਾਂ ਨੇ ਵਜਨ ਕਰਵਾਉਣਾ। ਜਿਹੜੇ ਸਾਡੇ ਵੇਟ ਕਮੇਟੀ ਵਾਲੇ ਵੀਰ ਨੇ ਉਹ ਪਲੀਜ਼ ਕਿਰਪਾ ਕਰਕੇ ਕੰਡੇ ਤੇ ਡਿਊਟੀ ਤੇ ਪਹੁੰਚਣ। ਹਾਂਜੀ, ਓਵਰ ਟੂ ਗਰਾਊਂਡ ਜੀ। ਇੱਕ ਮਿੰਟ ਜੀ, ਮਾਨੂ ਕੇ ਗਿੱਲ ਤੇ ਬਦਰਾ, ਮਾਨੂ ਕੇ ਗਿੱਲ ਤੇ ਬਦਰੇ ਦੀ ਟੀਮ ਅਗਲੇ ਮੁਕਾਬਲੇ ਦੀ ਤਿਆਰੀ ਰੱਖੇ। ਦੀਵਾਨੇ ਤੇ ਅੰਬੀ ਕਲੱਬ ਹਠੂਰ, ਜੰਡ ਤੇ ਰਾਜਿਆਣਾ, ਇਹ ਟੀਮਾਂ ਨੂੰ ਮੇਰੀ ਬੇਨਤੀ ਹੈ ਮਹਿਰਾਜ ਤੇ
कोठा गुरु का दी टीम नू लास्ट सदा कोठा गुरु का और नाल ही सारे खिलाड़ियों नू बेनती है लो दर्शक वीरो कहंदे एवें ना शिकंदरा नू पैरां विच रोड़ गुड्डी सदा नहीं रब ने चढ़ाई रखनी असी तेरियां अदालतां च लो अरे शिकंदर ना है इस जाफी दा रायकोटी इलाज आपा बल्ले बल्ले करवाउंदा लो रेशम दूसरे पासे सिख सरदार कोशिश करदा है पर सफलता रायकोटीए दे कदम चुमदी है पा भई कालू नौजवान ललतों वालिया अगली कबड्डी पमाल पिंड है खिडारी दा लो पाई हुई कबड्डी गरेयां दा पिंड है कहिंदे पैंदी हुई कबड्डी और दूसरे पासे दो नंबर कुछ पढ़न दी कोशिश कीती पर सफलता इस पॉइंट जड़ा जाफियां दा रायकोट दे खाते च टेक्निकल इशारा लक्की सिद्धमा वाला ते रूपा हठूर वीर सांझा फैसला कर दें और नाल ही दशमेश टूरनामेंट कमेटी वालों सारे दानी सज्जणा दा खिडारी वीरां दा और दर्शक वीरां दा जी आया आख्या जांदा इन्हां वीरां दा भी धन्नवाद लो पैंदी हुई कबड्डी के पैंदी है कबड्डी अज चढ़ चढ़ के वेखदा जमाना जा रहा यारो खड़ खड़ के माणू के गिल ते बदरा माइक स्टेज दे वाले जी कबड्डी एक पिंड ओपन दी जिहड़ियां टीमां आ रहियां ने तीन खिलाड़ी जिहड़े बाहरो खेडणगे क्योंकि मैच बड़ा वधिया चलदा सो बेनती है जल्दी नाल टीमां एंटर हो जाण कबड्डी एक पिंड ओपन जी हां जी कमल जी पा भी रायकोटिया अगली कबड्डी नाल ही साडे अगलियां टीमां भी बुला के कमल वीर नाल दी नाल कंटिन्यू मैच ने जारी रखे हुई हां जी माणू के गिल ते बदरे दी टीम नू बेनती है दीवाने ते अंबी क्लब हठूर ओथे ही हैप्पी रायकोट दा वड्डा सम्मान होणा और गोपी रायकोटिए दा जिन्हें अज कबड्डी ओपन दे विच डंका बजदा के मित्रां दा नाम चलदा जिथों मर्जी बंगा चढ़वा ली और खिडारी नू सरदार साधु सिंह जी कोच साहिबान पतो हीरा सिंह अकैडमी वालिया वालों वड्डे माण मोटरसाइकिल दे उत्ते जाणे ने उत्थे गीतकारी दे खेतर दे विच गायकी दे खेतर च हैप्पी रायकोट दा वड्डा सन्मान ओथे ही साढ़े प्रीतम सिंह जी पीता के आ गया प्रीता ते आया प्रीता लो और इस कबड्डी कप नू तक रहे ने उन्हां दा भी धन्नवाद लो एक पासे रायकोट ही फिर कोशिश करदा है सफलता इस जाफी दे कदम चुमदी है पा भी रेशमा अगली कबड्डी लो रेशम ने हल्की जी हथां नू कली लाई की दी हिक ते निशान लावेगा इस समय दी बातां ने दूसरे पासे एन कोशिश कीती है कि खड़ जाना राह घेर के केड़ी गल तू कहण नू फिरदा लो दूसरे पासे राह घेरन वाली गल हुण की बनदा है की जुड़दा है रेशम अपनी टीम लई शानदार अंक जोड़दा होया नाल मेरी बेनती है माणू के गिल ते बदरा दीवाने ते अंबी क्लब हठूर जंड ते राजियाणी दीआं टीमां इह कृपा करके अपने अपने समय नाल ग्राउंड दे विच पुजदीआं जाणगीआं कबड्डी ओपन दीआं टीमां भी जिन्ने भी सिट पुजे ने जी आया आख्या जांदा है और नाल ही टीमां एंटर करवा दिओ क्योंकि बहुत बड़ा इनाम है खिडारियों के लिए कि किसी को मोटरसाइकिल किसी को मान सफारी का तैनू भी मिलेगा एक दिन सजना मान फरारी का 2,00,000 रुपया पहले नंबर से रहने वाली टीम को दूसरे स्थान पर 1,00,000 रुपया 51,000 रुपए व्यस्त धावी से व्यस्त जाफी के लिए बड़े माण होणगे उत्थे 75 किलो का जिते बहुत बड़ा इनाम 31,000 ते 21,000 अद्धे लख तो उपर की खेड खेड़ी जा रही है अज दशमेश टूरनामेंट कमेटी बधाई की पात्र है लो इस वेले कालू ना का खिडारी किते रसूलपुरी है दी गल कनेडा का वसनीक लो एक आ नौजवान कालू पमाल पिंड वाला अपनी टीम के लिए शानदार अंक जोड़ता पा भी शौकीना नौजवान अगली कबड्डी माइक स्टेज दे हवाले जी माणू के गिल ते बदरा माणू के गिल ते बदरा नाल ही साडा वीर तूरी इस वीर नू भी इत्थे पुजण ते धन्नवाद करदे आ लो पैंदी हुई कबड्डी रेशम नौंदा खिडारी रायकोटिया अपनी टीम लई शानदार अंक जोड़दा हो नाल मेरी बेनती है माणू के गिल ते बदरे दी टीम ग्राउंड च पुजे जी दीवाने ते अंबी क्लब हठूर ए टीमां भी तैयारी रखण जंड ते राजण लो पैंदी हुई कबड्डी और दूसरे पासे कोशिश पर पॉइंट जेड़ा एस रेडर दे खाते च पा भी राजू अगली कबड्डी साडे बहुत ही सत्कार जो सरदार अमर सिंह जी जिन्हां वल्लों आए सार सानू वड्डे योगदान दित्ते जांदे ने ओह भी चेचे तौर ते साडे दरम्यान पहुंचे ने सरदार अमर सिंह जी इन्हां दा समुची
ਟੂਰਨਾਮੈਂਟ ਦਸ਼ਮੇਸ਼ ਟੂਰਨਾਮੈਂਟ ਕਮੇਟੀ ਦੇ ਵੱਲੋਂ ਮੋਸਟ ਵੈਲਕਮ ਜੀ ਹੈ, ਧੰਨਵਾਦ। ਕਬੱਡੀ ਓਪਨ ਦੀਆਂ ਟੀਮਾਂ ਜਿਹੜੀਆਂ ਜਲਦੀ ਨਾਲ ਐਂਟਰ ਹੋ ਜਾਣ। ਦੁਨੀਆਂ ਦੇ ਮਹਾਨ ਖਿਡਾਰੀ ਬੇਨੜੇ ਦੇ ਨਿੰਦੀ ਵਰਗੇ, ਸੁਰਖਪੁਰੀ ਯਾਦੇ ਵਰਗੇ ਅੱਜ ਇਸ 43ਵੇਂ ਖੇਡ ਮੇਲੇ ਤੇ ਉਚੇਚੇ ਤੌਰ ਤੇ ਪਹੁੰਚ ਰਹੇ ਨੇ। ਔਰ ਇਸ ਨਗਰ ਦੇ ਖਿਡਾਰੀ ਦਾ ਗੋਪੀ ਦਾ ਬੁਲਟ ਮੋਟਰਸਾਈਕਲ ਦੇ ਨਾਲ ਮਾਣ ਸਨਮਾਨ ਵੀ ਹੋਣਾ। ਸੋ ਬੇਨਤੀ ਹੈ ਜਿੰਨੀਆਂ ਵੀ ਟੀਮਾਂ ਆ ਰਹੀਆਂ ਨੇ ਜਲਦੀ ਨਾਲ ਐਂਟਰ ਹੋ ਜਾਣ। ਕਬੱਡੀ ਇੱਕ ਪਿੰਡ ਉੱਪਰ ਲਓ ਫਿਰ ਪੈਂਦੀ ਹੋਈ ਕਬੱਡੀ ਨਾਲ ਦਰਸ਼ਕ ਵੀ ਰਿਹੋ। ਇਸੇ ਤਰ੍ਹਾਂ ਆਪਾਂ 2, 3 ਤੇ 4 ਮਾਰਚ ਝੋਲਣਾ ਪਿੰਡ ਦੀ ਧਰਤੀ ਦੀ ਜਿੱਥੇ ਬਜਨੀ ਕਬੱਡੀ ਹੋਵੇਗੀ ਉੱਥੇ ਹੀ ਕਬੱਡੀ ਓਪਨ ਦੇ ਵਿੱਚ ਮੋਟਰਸਾਈਕਲ ਦਿੱਤੇ ਜਾਣੇ ਨੇ। ਝੋਲਣਾ ਪਿੰਡ ਦੀ ਧਰਤੀ ਤੇ ਵੀ ਪੁੱਜਣਾ 2, 3, 4 ਦਾ ਖੇਡ ਮੇਲਾ ਝੋਲਣਾ ਪਿੰਡ ਦੀ ਧਰਤੀ ਦਾ। ਖਿਡਾਰੀ ਵੀਰ ਤੇ ਦਰਸ਼ਕ ਵੀਰ ਨੋਟ ਕਰ ਲੈਣ ਲਓ ਪੈਂਦੀ ਹੋਈ ਕਬੱਡੀ ਦਸ਼ਮੇਸ਼ ਪਿਤਾ ਦੀ ਚਰਨ ਛੋਹ ਪ੍ਰਾਪਤ ਧਰਤੀ ਕੇ ਬਾਜਾ ਵਾਲੇ ਨੇ ਬਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਆ ਨੇ ਐਸੀ ਧਾਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਮੱਖਣ ਬਰਾੜਾ ਫਿਰ ਊਧਮ ਸਿੰਘ ਦਾ ਨਾਂ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਬੱਲੇ ਉਹ ਗੋਪੀ ਦਾ ਪੇਂਡੂ ਇਸ ਵੇਲੇ ਲਾਜੱਪਾ ਧੰਨ ਧੰਨ ਕਰਵਾਉਂਦਾ ਜਿੱਥੇ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਤੁਸੀਂ ਕਬੱਡੀ 75 ਕਿੱਲੇ ਦਾ ਮੁਕਾਬਲਾ ਤੱਕਦੇ ਹੋ। ਬੜਾ ਹਸਮੁਖ ਜਿਹਾ ਖਿਡਾਰੀ ਰੁਮੀ ਦਾ ਰਾਜੂ ਇਸ ਵੇਲੇ ਕਬੱਡੀ ਪਾਉਂਦਾ ਮਾਈਕ ਸਟੇਜ ਦੇ ਹਵਾਲੇ। ਕਮਰੇ ਵਾਲੀ ਟੀਮਾਂ ਅਗਲੀਆਂ ਦੋ ਆਪਾਂ ਗਰਾਊਂਡ ਖੜਨ ਨਹੀਂ ਦੇਣਾ ਹੁਣ, ਬਸ ਟੀਮਾਂ ਆਈ ਜਾਂਦੀਆਂ ਨੇ ਓਪਨ ਦੀਆਂ ਵਧੀਆ ਨੇ ਜਿਹੜੇ ਆਉਂਦੇ ਨੇ ਪਕੌੜਿਆਂ ਵਾਂਗੂ ਤਲੀ ਚੱਲੋ, ਟੀਮਾਂ ਬਹੁਤ ਜ਼ਿਆਦਾ ਨੇ ਓਪਨ ਦੀਆਂ। ਮੇਰੀ ਬੇਨਤੀ ਹੈ ਮਾਣੂ ਕੇ ਗਿੱਲ ਤੇ ਬਦਰਾ, ਮਾਣੂ ਕੇ ਗਿੱਲ ਤੇ ਬਦਰਾ ਦੀਵਾਨੇ ਤੇ ਅੰਬੀ ਕਲੱਬ ਹਟੂਰ ਜੰਡ ਤੇ ਰਾਜਿਆਂ ਔਰ ਕੋਠਾ ਗੁਰੂ ਕਿਆਂ ਦੀ ਟੀਮ ਨੂੰ ਕੱਟਣ ਲੱਗੇ ਆ ਕੋਠਾ ਗੁਰੂ ਕਾ। ਹਾਂਜੀ, ਜਿਨ੍ਹਾਂ ਟੀਮਾਂ ਦਾ ਮੈਚ ਆ ਅਗਲਾ ਮਾਣੂ ਕੇ ਗਿੱਲ ਤੇ ਬਦਰੇ ਦੀ ਟੀਮ ਨੂੰ ਆਖਰੀ ਸੱਦੇ ਨੇ ਦੋਨਾਂ ਟੀਮਾਂ ਨੂੰ। ਮਾਣੂ ਕੇ ਗਿੱਲ ਤੇ ਬਦਰੇ ਦੀ ਟੀਮ ਨੂੰ ਚੱਲਦੇ ਮੈਚ ਦਾ ਸਮਾਂ ਜੀ। ਮਾਣੂ ਕੇ ਗਿੱਲ ਤੇ ਬਦਰੇ ਦੀਆਂ ਟੀਮਾਂ ਜੇ ਤਾਂ ਚੱਲਦੇ ਮੈਚ ਆ ਗਿਆ ਦੋਨੇ ਟੀਮਾਂ ਦਾ ਤਾਂ ਲੱਖੀ ਵੀਰ ਮੈਚ ਕਰਾ ਦਿਓ, ਨਹੀਂ ਟੀਮਾਂ ਉਹ ਵੀ ਕੱਟ ਦਿਓ, ਅਗਲੀਆਂ ਟੀਮਾਂ ਬੁਲਾ ਲਓ। ਲਓ ਕਹਿੰਦੇ ਰੇਸ਼ਮ ਫਿਰ ਕਹਿੰਦੇ ਸ਼ਾਨਦਾਰ ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ। ਰਾਏਕੋਟ ਦੀ ਟੀਮ ਇਸ ਮੁਕਾਬਲੇ 'ਚ ਜੇਤੂ ਹੈ ਕਿ ਜਿੱਤ ਦੇ ਨਿਸ਼ਾਨ ਸਦਾ ਲਾਏ ਜਾਂਦੇ ਝੰਡੇ ਨਾਲ, ਪਹਿਲਾਂ ਵਾਰ ਕਲਮਾਂ ਨਾਲ ਪਿੱਛੋਂ ਵਾਰ ਖੰਡੇ। ਰਾਏਕੋਟ ਦੀ ਟੀਮ ਜੇਤੂ ਹੈ ਜੀ ਰਾਏਕੋਟ। ਹਾਂਜੀ, ਮਾਣੂ ਕੇ ਗਿੱਲ ਤੇ ਬਦਰਾ ਹਰਵਿੰਦਰ ਜੀ ਦੇਖੋ ਸਟੇਜ ਤੇ ਖੜ ਕੇ ਕਿਤੇ ਹੈ ਕਾ ਕੱਟ ਗਏ। ਇੱਕ ਮਿੰਟ ਦਾ ਸਮਾਂ ਲਾ ਕੇ ਬਸ ਲੰਬੀ ਸਾਰੀ ਬਿਸਲ ਵਜਾ ਦਿਓ। ਮਾਣੂ ਕੇ ਗਿੱਲ ਤੇ ਬਦਰੇ ਦੀ ਟੀਮ ਨੂੰ ਕੱਟਣ ਲੱਗੇ ਆ ਮਾਣੂ ਕੇ ਗਿੱਲ ਤੇ ਬਦਰਾ। ਅੰਬੀ ਕਲੱਬ ਹਠੂਰ ਤੇ ਦੀਵਾਨੇ, ਦੀਵਾਨੇ ਤੇ ਹਠੂਰ ਦੀਆਂ ਟੀਮਾਂ ਦੋਨੇ ਲਾ ਗਏ ਨੇ, ਉਹ ਕਿਰਪਾ ਕਰਕੇ ਗਰਾਊਂਡ ਤੇ ਆ ਜਾਣ। ਦੀਵਾਨੇ ਤੇ ਹਠੂਰ, ਜੰਡ ਤੇ ਰਾਜਿਆਣਾ, ਜੰਡ ਤੇ ਰਾਜਿਆਣਾ। ਹੈਲੋ, ਹਾਂਜੀ, ਮਾਣੂ ਕੇ ਗਿੱਲ ਤੇ ਬਦਰੇ ਦੀ ਟੀਮ ਨੂੰ ਕੱਟ ਦਿਓ ਜੀ। ਮਾਣੂ ਕੇ ਗਿੱਲ ਤੇ ਬਦਰੇ ਦੀ ਟੀਮ ਕੱਟ ਦਿੱਤੀ ਗਈ ਹੈ। ਦੀਵਾਨੇ ਤੇ ਅੰਬੀ ਕਲੱਬ ਹਠੂਰ, ਬਦਰੇ ਦੇ ਖਿਡਾਰੀ ਆ ਗਏ ਨੇ ਮਾਣੂ ਕੇ ਗਿੱਲ ਦੀ ਟੀਮ ਨੂੰ ਆਖਰੀ ਸੱਦਾ ਮਾਣੂ ਕੇ ਗਿੱਲ ਦੀ ਟੀਮ ਨੂੰ। ਆ ਗਏ ਵੀ ਰਾਜੋ, ਮਾਣੂ ਕੇ ਗਿੱਲ ਦੀ ਟੀਮ ਆ ਗਈ ਤਾਂ ਹੱਥ ਖੜਾ ਕਰੋ। ਰੂਮੀ ਵਾਲੇ ਰਾਜੂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਅੱਜ ਇਸ ਪਿੰਡ ਦੀ ਟੀਮ ਲਈ ਖੇਡਦਾ। ਪਿਛਲੇ ਦਿਨੀ ਬਹੁਤ ਤਕੜਾ ਕਬੱਡੀ ਕੱਪ ਕਰਾਇਆ ਇਹਨਾਂ ਨੇ ਵੀ, 11 ਟਿਕਟ ਦਿੱਤੇ ਆ। ਰੂਮੀ ਵਾਲੇ ਰਾਜੂ ਵੀਰ ਦਾ ਬਹੁਤ ਬਹੁਤ ਧੰਨਵਾਦ। ਮੂਵ ਸਪਰੇ ਹਰਵਿੰਦਰ ਜੀ ਗਰਾਊਂਡ 'ਚ ਪਹੁੰਚਦੀ ਕੀਤੀ ਜਾਵੇ ਜੀ ਮੂਵ ਸਪਰੇ।
मानू के गिल दी टीम है ता हाथ खड़ा करे आओ वीर अंबी क्लब हटूर दे दीवाने ते जंड ते राजियाना हेलो मानू के गिल की टीम आ गई तो हाथ खड़ा करे जी मानू के गिल ठीक है जी दीवाने ते अंबी क्लब हठूर जंड ते राजियाना ये टीम तैयारी रखन जी टेंट वाला साडा वीर कृपा करके पिंदर गड़ेवाल जी स्टेज के सामने खड़े ने उन्हें नाल संपर्क करे साडा वीर टेंट वाला स्टेज के सामने संपर्क करे टेंट सर्विस सरदार गुरचरण सिंह जी सरपंच साहब कल भी क्योंकि खेडा दे नाल बहुत प्यार है भनोड़ा वाले वही उचेचे तौर पर मैच वेखण लई पहुंचे है सरदार गुरचरण सिंह जी भनोड़ा वाले इन्हां दा भी दशमेश टूरनामेंट कमेटी वालों बहुत बहुत धन्यवाद सरपंच गुरचरण सिंह जी भनोड़ हेलो कबड्डी दिया बहुत वधिया टीम आ रही है ने जिवें बुरज हरी सिंह दी टीम लई दुनिया दे महान खिडारी खेड रहे उत्थे सोढ़ रुड़की आउणी भी पहुंच रहे ने पर अज दी टीम भी बड़ी तकड़ी खेड रही है सो बेनती है जिहड़ी टीम एंटर होण तों हले भी रहिंदियां ने ओह कृपा करके लै वी साउंड वाले थोड़ी जी आवाज़ खोल के रखी मित्रा बहुत प्यारी साउंड है भोले साउंड वाले दी जिहड़ी मैक दी आवाज़ है थोड़ी जी खोल के रखी तां कि 43वां खेड मेला अज दुनिया के कोने कोने च 365.com के जरिए साडे प्रदीप होनी कहने वाले जिन्हों का बड़ा योगदान हों विखा रहे हैं सो असी धन्यवाद करते हैं बेनती है कबड्डी एक पिंड ओपन जिन्हिया भी टीम आ रही ने वो जल्दी नाल अपनी एंट्री फीस जी जमा करवा दो कबड्डी एक पिंड ओपन ठीक है जी मानू के गिल की टीम बुरज हरी सिंह पिंड वाली साइड शहर वाले पास से जी टीम खेल रही है ਉਹ ਬਦਰਾ ਜ਼ਿਲ੍ਹਾ ਬਰਨਾਲਾ ਦੀ ਟੀਮ ਆ ਇੱਕ ਪਾਸੇ ਮਾਨੂ ਕੇ ਗਿੱਲ ਜ਼ਿਲ੍ਹਾ ਮੋਗਾ ਦੀ ਟੀਮ ਪਿੰਡ ਬੁਰਜ ਹਰੀ ਸਿੰਘ ਵਾਲੀ ਸਾਈਡ ਔਰ ਰਾਇਕੋਟ ਸ਼ਹਿਰ ਵਾਲੇ ਪਾਸੇ ਜਿਹੜੀ ਟੀਮ ਬਦਰਾ ਜ਼ਿਲ੍ਹਾ ਬਰਨਾਲਾ ਦੀ ਟੀਮ ਖੇਡ ਰਹੀ ਹੈ ਦਰਸ਼ਕ ਵੀਰ ਤੇ ਪ੍ਰਬੰਧਕ ਵੀਰ ਨੋਟ ਕਰ ਲੈਣ ਲਓ ਦਰਸ਼ਕ ਵੀਰਿਓ ਜਿਹੜੀ ਮਾਨੂ ਕੇ ਗਿੱਲਾਂ ਦੀ ਟੀਮ ਆ ਉਹ ਬੁਰਜ ਹਰੀ ਸਿੰਘ ਪਿੰਡ ਵਾਲੀ ਸਾਈਡ ਔਰ ਰਾਇਕੋਟ ਸ਼ਹਿਰ ਵਾਲੇ ਪਾਸੇ ਜਿਹੜੀ ਟੀਮ ਆ ਉਹ ਬਦਲੇ ਦੀ ਖੇਡ ਰਹੀ ਹੈ ਟੀਮਾਂ ਸਾਈਡਾਂ ਨੋਟ ਕਰ ਲਓ ਨਿੱਕਾ ਨਾ ਇਸ ਖਿਡਾਰੀ ਦਾ ਕਿਤੇ ਇਸ ਵੇਲੇ ਪਾਈ ਹੋਈ ਕਬੱਡੀ ਸਮੁੰਦਰ ਜਿਹਾ ਕੱਦ ਕੇ ਪੀਤਾ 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 ਨੀ ਮਾਹੀ ਮੇਰਾ ਨਿੱਕਾ ਜਿਹਾ ਮੈਂ ਖਿੱਚ ਕੇ ਬਰਾਬਰ ਕੀਤਾ ਲਓ ਖਿੱਚ ਕੇ ਬਰਾਬਰ ਕਰਨ ਵਾਲੀ ਗੱਲ ਇਸ ਵੇਲੇ ਮਾਨੂ ਕੇ ਗਿੱਲਾਂ ਦੀ ਧਰਤੀ ਜੀਵਨ ਦਾ ਪਿੰਡ ਹੈ ਸੱਤੇ ਦਾ ਭੀਮ ਦਾ ਪਿੰਡ ਹੈ ਲੈ ਕਹਿੰਦੇ ਜ਼ਿਲ੍ਹਾ ਮੋਗੇ ਵਾਲਾ ਲਾ ਜੱਫਾ ਬੱਲੇ ਬੱਲੇ ਕਰਵਾਉਂਦਾ ਸਿੱਖ ਸਰਦਾਰ ਪਵਿੱਤਰ ਨਾਏ ਔਰ ਅਗਲੀ ਕਬੱਡੀ ਪਾਉਣ ਦੇ ਲਈ
ਹੱਥਾਂ ਨੂੰ ਹਲਕੀ ਜੀ ਕਲੀ ਕਿ ਮੱਥਾ ਟੇਕਿਆ ਮੁੰਡੇ ਨੇ ਹੱਥ ਜੋੜੇ ਔਰ ਲੱਗਿਆ ਰੱਬ ਨੂੰ ਧਿਆਉਣ ਲੋਕੋ ਮਾਰੋ ਤਾੜੀਆਂ ਸ਼ੇਰ ਨੂੰ ਦਿਓ ਹੱਲਾ ਸ਼ੇਰੀ ਤੇ ਤਾਵੀ ਚੱਲਿਆ ਕਬੱਡੀਆਂ ਪਾਉਣ ਲੋਕ ਦੂਸਰੇ ਪਾਸੇ ਮਿਰਗ ਕਹਿੰਦੇ ਨੇ ਇਸ ਖਿਡਾਰੀ ਨੂੰ ਜਿੱਥੋਂ ਦਾ ਪ੍ਰੇਮ ਆ ਉਸ ਪਿੰਡ ਦਾ ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ ਪ੍ਰੇਮ ਚ ਨਹੀਂ ਰਹਿੰਦਾ ਖੇਡ ਕਬੱਡੀ ਖੇਡਣਾ ਸ਼ੌਂਕ ਪੰਜਾਬੀ ਸ਼ੇਰਾਂ ਮਿਰਗ ਨਾ ਸੀ ਇਸ ਜਾਫੀ ਦਾ ਅਗਲੀ ਕਬੱਡੀ ਦਰਸ਼ਕ ਵੀਰੋ ਹਮੀਦ ਦੀ ਪਿੰਡ ਕਾਲੇ ਦਾ ਪੇਂਡੂ ਇਸ ਵੇਲੇ ਸੇਵਕ ਨਾ ਹੈ ਪਾਈ ਹੋਈ ਕਬੱਡੀ ਚਾਰ ਵੀਰਾਂ ਦੀ ਲੱਗੀ ਹੋਈ ਜੈਨ ਕਿ ਫੁੱਲਾਂ ਉੱਤੇ ਪੌਰੇ ਨੱਚਣ ਬੱਦਲ ਵਿੱਚ ਅਸਮਾਨਾਂ ਕੁੜੀਆਂ ਇਕੱਠੀਆਂ ਹੋਣ ਤਰਿੰਜਣਾ ਗੱਭਰੂ ਵਿੱਚ ਮੈਦਾਨਾਂ ਲਓ ਵੱਡੀਆਂ ਰੌਣਕਾਂ ਨੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਦਸ਼ਮੇਸ਼ ਟੂਰਨਾਮੈਂਟ ਕਮੇਟੀ ਦਾ 43ਵਾਂ ਸ਼ਾਨਦਾਰ ਉਪਰਾਲਾ ਹੈ ਐਨ ਆਰ ਆਈ ਵੀਰਾਂ ਦੀ ਬਹੁਤ ਵੱਡੀ ਦੇਣ ਕਬੱਡੀ ਓਪਨ ਦਾ ਆਲਾ ਦਰਜੇ ਦਾ ਇਨਾਮ 2 ਲੱਖ ਰੁਪਇਆ ਤੇ 1 ਲੱਖ ਰੁਪਇਆ ਔਰ ਦੂਸਰੇ ਪਾਸੇ 51,000 ਵੱਡੇ ਮਾਣ ਨੇ ਲਓ ਕਹਿੰਦੇ ਇਸ ਵੇਲੇ ਬਦਲੇ ਵਾਲਾ ਰਸੂਲਪੁਰੀਏ ਪਾਲੇ ਨੂੰ ਜੱਫਾ ਲਾਉਣ ਦੀ ਪੂਰੀ ਕੋਸ਼ਿਸ਼ ਦੇ ਨਾਲ ਆਪਣੀ ਟੀਮ ਲਈ ਸ਼ਾਨਦਾਰ ਅੰਕ ਜੋੜ ਨਿੱਕੇ ਪਾ ਬਈ ਕਬੱਡੀ ਅੰਬੀ ਕਲੱਬ ਹਠੂਰ ਤੇ ਦੀਵਾਨੇ ਅਗਲੇ ਮੁਕਾਬਲੇ ਤਿਆਰ ਰੱਖੇ ਜੰਡ ਤੇ ਰਾਜਿਆਣਾ ਮਾਈਕ ਸਟੇਜ ਦੇ ਹਵਾਲੇ ਚ ਅੰਬੀ ਕਲੱਬ ਹਠੂਰ ਤੇ ਦੀਵਾਨੇ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਜਲਦੀ ਪਹੁੰਚ ਜਾਣ ਕਬੱਡੀ ਇੱਕ ਪਿੰਡ ਓਪਨ ਦੀਆਂ ਟੀਮਾਂ ਪ੍ਰਬੰਧਕਾਂ ਦੇ ਅਨੁਸਾਰ ਜਿਹੜੀਆਂ ਸਿਰਫ 32 ਟੀਮਾਂ ਐਂਟਰ ਕੀਤੀਆਂ ਜਾਣੀਆਂ ਨੇ ਸੋ ਮੇਰੀ ਬੇਨਤੀ ਹੈ ਜਿਹੜੀ ਟੀਮ ਐਂਟਰ ਹੋਣ ਤੋਂ ਰਹਿੰਦੀ ਹੈ ਕਬੱਡੀ ਇੱਕ ਪਿੰਡ ਓਪਨ 2 ਖਿਡਾਰੀ ਬਾਹਰੋਂ ਖੇਡਣਗੇ 4 ਲੱਖ ਦਾ ਵੱਡਾ ਪ੍ਰਾਈਜ਼ ਦਿੱਤਾ ਜਾਣਾ ਅੱਜ ਰੈਕੋਟ 'ਚ ਇਤਿਹਾਸ ਸਿਰਜਿਆ ਜਾਵੇਗਾ ਸੋ ਜਿੰਨੀਆਂ ਵੀ ਟੀਮਾਂ ਐਂਟਰ ਹੋਣ ਤੋਂ ਰਹਿੰਦੀਆਂ ਨੇ ਆਪਣੀਆਂ ਟੀਮਾਂ ਜਲਦੀ ਨਾਲ ਐਂਟਰ ਕਰਵਾ ਦਿਓ ਕਬੱਡੀ ਇੱਕ ਪਿੰਡ ਓਪਨ ਲਓ ਦਰਸ਼ਕ ਵੀਰੋ ਫਿਰ ਪਵਿੱਤਰ ਨਾਂ ਦਾ ਖਿਡਾਰੀ ਸਿੱਖ ਸਰਦਾਰ ਕਿ ਵੇਦਾਂ ਵਿੱਚ ਕਹਾਣੀਆਂ ਬਹੁਤ ਪੜੀਆਂ ਦੁੱਖਾਂ ਭਰੀ ਕਹਾਣੀ ਦਸ਼ਮੇਸ਼ ਦੀ ਹੈ ਰੂਪ ਸ਼ੇਰ ਦਾ ਬਖਸ਼ਿਆ ਖਾਲਸੇ ਨੂੰ ਇਹ ਵੀ ਮਿਹਰਬਾਨੀ ਦਸ਼ਮੇਸ਼ ਦੀ ਹੈ ਕੱਛ ਕੜਾ ਤੇ ਕੇਸ ਕਿਰਪਾਨ ਕੰਘਾ ਇਹੋ ਖਾਸ ਨਿਸ਼ਾਨੀ ਦਸ਼ਮੇਸ਼ ਦੀ ਹੈ ਬਾਜਾਂ ਵਾਲੀ ਸਰਕਾਰ ਜਿਨ੍ਹਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਜਿਨ੍ਹਾਂ ਨੇ ਇਸ ਧਰਤੀ ਤੇ ਕਾਫੀ ਲੰਬਾ ਸਮਾਂ ਗੁਜ਼ਾਰਿਆ ਔਰ ਸਿੱਖੀ ਦੇ ਨਾਲ ਇਸ ਇਲਾਕੇ ਨੂੰ ਜੋੜਿਆ ਲਓ ਆ ਨੌਜਵਾਨ ਫਿਰ ਕਹਿੰਦੇ ਸੇਵਕ ਹਮੀਦੀ ਵਾਲਾ ਕਬੱਡੀ ਪਾਉਣ ਦੇ ਲਈ ਹਲਕਾ ਜਿਹਾ ਟੱਚ ਪਿੰਦਾ ਨੱਥੋ ਵਾਲੀਏ ਨੂੰ ਕਰਕੇ ਵਾਪਸ ਆਉਂਦਾ ਹੋਇਆ ਪਾ ਬਈ ਸ਼ੁਕੀਨਾ ਅਗਲੀ ਕਬੱਡੀ ਮਾਣੂ ਕੇ ਗਿੱਲ ਕਹਿੰਦੇ ਨਰਸਰੀ ਆ ਮਾਂ ਖੇਡ ਕਬੱਡੀ ਦੀ ਜਿੱਥੋਂ ਦੇ ਭੀਮ ਵਰਗੇ ਸਤੇ ਵਰਗੇ ਖਿਡਾਰੀਆਂ ਨੇ ਲਾਡੀ ਵਰਗੇ ਖਿਡਾਰੀ ਔਰ ਕਹਿੰਦੇ ਜੀਵਨ ਨੇ ਦੁਨੀਆਂ ਲੁੱਟਣ ਵਾਲੀ ਗੱਲ ਕੀਤੀ ਲਓ ਪੈਂਦੀ ਹੋਈ ਕਬੱਡੀ ਔਰ 3 ਵੀਰਾਂ ਦੀ ਲੱਗੀ ਹੋਈ ਚੈਨ ਚੋਂ ਕੌਣ ਵੱਧ ਕੇ ਯਫਾ ਲਾਵੇਗਾ ਇਸ ਸਮੇਂ ਦੀਆਂ ਬਾਤਾਂ ਨੇ ਮਿਰਗ ਨਾ ਮੇਜਰ ਕਹਿੰਦੇ ਨੇ ਪਿਆਰ ਦੇ ਨਾਲ ਮਿਰਗ ਕਹਿੰਦੇ ਨੇ ਲਓ ਝਨੇਰ ਪਿੰਡ ਵਾਲਾ ਮੇਜਰ ਲਾ ਜਫਾ ਬੱਲੇ ਬੱਲੇ ਕਰਵਾਉਂਦਾ ਪਾ ਵੀ ਨਿੱਕਿਆ ਅਗਲੀ ਕਬੱਡੀ ਦੀਵਾਨੇ ਤੇ ਅੰਬੀ ਕਲੱਬ ਹਠੂਰ ਦੀਵਾਨੇ ਤੇ ਅੰਬੀ ਕਲੱਬ ਹਠੂਰ ਜੰਡ ਤੇ ਰਾਜਿਆਣਾ ਇਹ ਟੀਮਾਂ ਵੀ ਤਿਆਰੀ ਰੱਖਣ ਮਾਣੂ ਕੇ ਗਿੱਲ ਵੱਲੋਂ ਬਦਰੇ ਦੀ ਟੀਮ ਸਾਈਡ ਇਤਰਾਜ਼ ਹੈ ਜੀ ਨੋਟ ਕੀਤਾ ਜਾਵੇ ਮਾਣੂ ਕੇ ਗਿੱਲ ਵੱਲੋਂ ਬਦਰੇ ਟੀਮ ਸਾਈਡ ਇਤਰਾਜ਼ ਹੈ ਜੀ ਨੋਟ ਕੀਤਾ ਜਾਵੇ ਪਾਲਾ ਨਾ ਹੈ ਦਰਸ਼ਕ ਵੀਰੋ ਰਸੂਲਪੁਰ ਪਿੰਡ ਹੈ ਸਰਦਾਰਾਂ ਦਾ ਪਿੰਡ ਔਰ ਕਹਿੰਦੇ ਖਿਡਾਰੀਆਂ ਦਾ ਪਿੰਡ ਮਸਤਾਂ ਦੇ ਨਾਂ ਦੇ ਨਾਲ ਕਾਲੂ ਰਸੂਲਪੁਰੀਆਂ ਨੂੰ ਦੁਨੀਆ ਜਾਣਦੀ ਹੈ ਉਹਦਾ ਪੇਂਡੂ ਇਸ ਵੇਲੇ ਪਾਲਾ ਹਾਂਜੀ ਹਾਂ ਜਤਿੰਦਰ ਵੀਰੇ ਤੁਹਾਡੇ ਕੋਲ ਇਤਰਾਜ਼ ਪਹੁੰਚ ਗਿਆ ਸਾਨੂੰ ਹੱਥ ਖੜਾ ਕਰਦੇ ਦੱਸ ਦਿਆ ਕਰੋ ਕਮੇਟੀ ਦੀ ਇਤਰਾਜ਼ ਪਹੁੰਚਿਆ ਜੀ ਇਹਦਾ ਫੈਸਲਾ ਬਾਅਦ ਚ ਪ੍ਰਬੰਧਕ ਕਮੇਟੀ ਕਰੇਗੀ ਜਿਹੜਾ ਫੈਸਲਾ ਤੁਸੀਂ ਨਹੀਂ ਦੇਣਾ ਅਗਲੀਆਂ ਟੀਮਾਂ ਬੁਲਾਓ ਜੀ ਅੰਬੀ ਕਲੱਬ ਹਠੂਰ ਜੀ ਅੰਬੀ ਕਲੱਬ ਹਠੂਰ ਤੇ ਦੀਵਾਨੇ ਇਹ ਟੀਮ ਜਲਦੀ ਨਾਲ ਗਰਾਊਂਡ ਦੇ ਵਿੱਚ ਪੁੱਜੇ ਹਮੀਦੀ ਦੀ ਧਰਤੀ ਦਾ ਸੇਵਕ ਇਸ ਵੇਲੇ ਕਬੱਡੀ ਪਾਉਣ ਦੇ ਬੱਲੇ ਵਾਧਾ ਹੋਇਆ ਕਿਤੇ ਸਰਾਮਾਂ ਵਾਲੇ ਸੇਵਕ ਦੀ ਗੱਲ ਲਓ ਹਮੀਦੀ ਵਾਲੇ ਸੇਵਕ ਦੀ ਪੈਂਦੀ ਹੋਈ ਕਬੱਡੀ ਲੱਖੀ ਦਾ ਵੀ ਬੜਾ ਵਧੀਆ ਨਾਂ ਮਾਂ ਖੇਡ ਕਬੱਡੀ ਦੇ ਵਿੱਚ ਸੇਵਕ ਹਲਕਾ ਜਿਹਾ ਟੱਚ ਕਰਕੇ ਵਾਪਸ ਹੁੰਦਾ ਹੋਇਆ ਪਾ ਬਈ ਪਵਿੱਤਰ ਅਗਲੀ ਕਬੱਡੀ ਨਾਲ ਹੀ ਸਾਡੇ ਵੀਰ ਹੈਪੀ ਸਿਲਵਰਾ ਤੇ ਪ੍ਰਦੀਪ ਵਰਗੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਕਬੱਡੀ ਦੇ ਲਈ ਜੋ kabaddi.com ਦੇ ਜ਼ਰੀਏ ਇਸ ਦਸ਼ਮੇਸ਼ ਖੇਡ ਮੇਲੇ ਨੂੰ ਦੁਨੀਆਂ ਦੇ ਵਿੱਚ ਲਾਈਵ ਟੈਲੀਕਾਸਟ ਕਰ ਰਹੇ ਨੇ ਉਹਨਾਂ ਦਾ ਵੀ ਧੰਨਵਾਦ ਉੱਥੇ ਸਾਡੇ ਵੀਰ ਗੋਪੀ ਦਾ ਮੋਟਰਸਾਈਕਲ ਦੇ ਨਾਲ ਵੱਡਾ ਸਨਮਾਨ ਹੋਣਾ ਹੈ ਸਾਧੂ ਸਿੰਘ ਜੀ ਬਰਾੜ ਵੱਲੋਂ
और हैप्पी रैकोटीए का सम्मान गीतकारी दे खेतर दे विच बहुत बड़ा ना पा भी शुकीना नौजवान ने किया अगली कबड्डी अंबी क्लब हठूर ते दीवाने जंड ते राजियाना ए टीम तैयारी रखो जी दीवाने ते अंबी क्लब हठूर दी टीम चो हिंदे आओ भीर ग्राउंड दे विच कुछ कबड्डियां बाकी ने और नाल ही जगे होना नु बेनती है तुसी भी आओ जी जंड ते राजियाना दी टीम भी पुजे जंड ते राजियाना जिन्हां भी दानी सज्जना दा तुसी नाम बोलना है तां हरविंदर जी जे दानी सज्जना दे नाम बोलने दा समा है जी नहीं जी नहीं तुसी मैच किरां जल्दी जल्दी कराओ अंबी क्लब हठूर ते दीवाने कबड्डी ओपन दीआं टीमां भी टीमां एंटर करवा दिओ कबड्डी ओपन एक पिंड ओपन जिथे एक पिंड ओपन दीआं टीमां एंटर करवा दिओ तीन खिडारी बाहरों खेडणगे 2 लख दा पहला प्राइज सैकंड प्राइज 1 लख रुपए 51,000 बेस्ट धावी ते बेस्ट जाफी दे लई होणगे लो इस वेले सेवकना दा खिडारी पौंदा होया कबड्डी और गुरुआं दा पीरां दी मेहर इस खिडारी ते बाबी पवित्र नौजवाना अगली कबड्डी पवित्र अगली कबड्डी पौंदे रही हत्था नू हल्की जी कली लाई है नौजवान ने और कबड्डी पौण दे लई वाधा होया के हुंदे याफियां दे गिणमे ही पल ने ते रेडरां दी रेड सुखी आ इत्थे हुंदे ने सकंटा विच फैसले कबड्डी ऐसी खेड सुखी समय दी पाबंद 30 सैकंड दी कबड्डी और मेजर दी कीती हुई कोशिश पॉइंट जेड़ा इस वेले बदरे दे खाते दे विच जुड़दा होया और मेरी बेनती है दीवाने ते अंबी क्लब हठूर दीआं टीमां बिल्कुल तैयार रहन जंड ते राजियाना ये टीम भी तैयारी रखे जंड ते राजियाना बुरज हरी सिंह वाला ते झांडे बुरज हरी सिंह वाला ते झांडे दी टीम भी समय नाल ग्राउंड दे विच उत्थे ही साडे वीर लक्ष्मी स्टूडियो वाले वीरां दा भी बहुत बड़ा सहयोग इस कबड्डी कप नूं जो सदियां लई याद रखण लई अपने कैमरे दी अख दे विच कैच कर रहे ने लक्ष्मी स्टूडियो वाले वीरां दा भी बहुत बड़ा धन्नवाद लो पैंदी हुई कबड्डी हल्के हल्के तरदा होया कदम मां मिट्टी दी उड़दी हुई धूड़ रायकोट शहर दशमेश टूरनामेंट कमेटी का बहुत ही शानदार अपराला एनआरआई वीरां का बहुत बड़ा सहयोग इस खेड मेले लई पॉइंट जेड़ा तावी का टेक्निकल इशारा रूपा हठूर तरसेम संदौड़ जी और लक्की सिद्धमा इकबाल वधो के अज दे ऑफिशियल वीर ने जिन्होंने इस कबड्डी कप के फैसले देने ने निका अगली कबड्डी पाउण दे लई फिर वादा किते टोरंटो दे विच हुंदी है मुकाबले किते सरी च खेड़ा जांदा कोई सुख बंधेर कलोटी लई खेड़दा कोई कहंदे बबल संगरूर दे सदे ते कोई नीटू कंग वर्गे वीरां दे सदे ते खेड़दे ने वख-वख क्लबां लई खेड़न वाले वख-वख प्रमोटरां लई खेड़न वाले खिडारी कुछ पलां तक इस ग्राउंड दी शान बणनगे कबड्डी ओपन दे खिडारियां नूं बेनती है तुसीं भी टीमां एंटर करवा दिओ जी कबड्डी ओपन दे खिडारी दूसरे पासे पाला रसूलपुरिया इस वेले शिकंजे च आ गया और इत्थों निकलना मुश्किल हो जांदा रूपा हठूर वाला फैसले करदा भाई पॉइंट जिहड़ा बदरे दे खाते जाफियां दे खाते पा भाई शुकीना अगली कबड्डी नाल मेरी बेनती है अंबी क्लब हठूर ते दीवाने ये भी टीम तैयारी रखे जंड ते राजियाना बुरज हरी सिंह वाला ते झांडे ये टीमां तैयारी रखन लो अगली कबड्डी सेवकना दा खिडारी हल्का जिहा टच करके अपनी टीम लई एक होर अंक जोड़दा होया पवित्र दी फिर पैंदी हुई कबड्डी दूसरे पासे तरिया होया धौण ते हथ किवें पट्टी दी है खुच जाके धरमे नूं पुछ सैदो वाले नाल लिहाज साडी पूरी साडी सजना इह तां इवें सौखी नहीं उह खेडणी कबड्डी सजना बेनती है जिहड़े वीर ने गेट बंद कीता कृपा करके गड्डियां मोटरसाइकिल जिहड़े अंदर आ रहे ने उह गेट खोल देवें मेन गेट जिहड़ा स्टेडियम वाला जिहड़े वीर कोल चाबी आ ਜਾਂ ਕੋਈ ਬਲੰਟ ਵੀ ਹੈ ਵਲੰਟੀਅਰ ਵੀਰ ਹੀ ਖੋਲ ਦਿਓ ਜਾ ਕੇ ਦੁਕਾਨਾਂ ਵਾਲੇ ਥੋੜੀਆਂ ਥੋੜੀਆਂ ਜਿਹੜੀਆਂ ਦੁਕਾਨਾਂ ਨੇ ਆਪਣੇ ਆਪ ਐਡਜਸਟਮੈਂਟ ਕਰ ਲਿਓ
क्योंकि कमेटी वालों किसी ने कोई ठेका नहीं दिता, साइकिल स्टैंड वाले ने भी बाहर अपनी मर्जी नाल लाया, सो साडा इन्ना सहयोग दिओ भी जिहड़ा राह बिल्कुल क्लीयर कर दिओ। बुरज हरी सिंह वाला ते